दंडौत बंदन अनिक बार सर्व कला समरथ डोलन तेरा खो प्रभु नानक दे कर हथ परम सम्मान योग सतगुरु श्री गुरु ग्रंथ साहिब सच्चे पातशाह जी दी पावन पवित्र हजूरी अंदर संध्या दे इस गुरमत दीवान दी आप जी हाजरी भर रहे हो। हुणे ही सन्मान योग भाई हरचरण सिंह जी खालसा हजूर दे अमृत शब्द कीर्तन रूप विच सरवण करा रहे सन। कीर्तन दी समाप्ति भाई साहब जी ने गुरु नानक साहब जी दे इस अमृत बोल नाल कीती है, जिवें किसी इंसान नूं कोई कोढ़ दा रोग लगा होवे ते उस दे शरीर दे जिहड़े जख्म ने उन्हां विच्चों मैला गंदा पानी खून वगदा है ते उसनू दिने रात उस रोग दियां चीसां उठ दियां ने ते वो रोग जिस दा इलाज कोई नहीं। महाराज बचन कर रहे सन सतगुरु दे ए बचन, जय तन बाणी विसर जाए ज्यों पक्का रोगी विल लाए। पक्का रोगी जिस दा इलाज कोई नहीं, पर जिथे बाणी चेते आ जाए सच एवे बाहर दा रोग भी होवे तन दा, बाणी तां वी अंदर नूं ठंड पहुँचा दिंदी है। आपां जो विचार पिछले दिनां तों शुरू कीती दिन रहण, कल दुपहर दे दवान च सतगुरु दे इस बचन नूं विचारिया सी
कि हे परमात्मा एक ता मैं अपने सतगुरु नूं सदा सेवा और दूसरा मैं दिन रात हरी प्रभु दा सिमरन करा। तीसरा वचन कहो ने अपने आप नूं त्याग देवा मालक दी शरण विच पै जावा ते अपनी जबान तो अपने मालक दे लई मिठे सिवत परे बोल बोला। ए अमृत बचन सेवी सतगुर आपना हर सिमरी दिन सब रैन आप त्याग शरणी पवा मुख बोली मिठड़े वैन। इसे ते कल असा विश्राम लाया सी आप त्याग उस विषय नूं अगे तोरदे हां। इस पदे नूं आपां अगे विचारांगे। आप जितने हजूर दे चरणां विच और जितने घरां विच बैठे भी सरवण कर रहे हो, मैं एक बार भाई साहिब इत्थे अर्ज कीती अदुत्ती गुरमत संगीत सम्मेलन होया जवद्दी पहला, भाई चतर सिंह सिंधी जी ने एक बड़ी प्यारी गल कही क्योंकि वह बहुत मिठा कीर्तन करते सन। उन्होंने इन्हें किसे पूछया कि तुसी इन्ना मिठास भरिया कीर्तन करते हो रसना इन्नी मिठी, उन्हों का शब्द सुनने वाला सी कहिंदे अंदर कोई नहीं मेरा मिठा, पर कहिंदा जो संगत विच कोई सुन के रस विच भरिया जाता है एक बारी कह दे चतर सिंह रब तेरा भला करे शायद संगत दे भला कह नाल मेरे बुरे का भी भला हो जाए। यह शब्द मैं आज तीकरा याद ना दी अखा भर रही। इस करके कहीदा भी सारे असीस बख्शो, ये लफ्ज़ कहन मात्र नहीं क्योंकि विच संगत हर प्रभ वसै जियो, करो कृपा बख्शो असीस प्यार अदब नाल भावें घरां च बैठे सुन रहे हो उत्थे भी सुरत राही असीस बख्शो और उचारण करो जी सतनाम श्री वाहे गुरु जी, करो बख्शिश फिर उचारण करो जी सतनाम श्री वाहे गुरु जी। सतगुरु गुरु अर्जन देव जी महाराज इस अमृत बचन विच के अपना आप मैं त्याग देवा, प्रभु आप जी दी शरण विच पै जावा। कल एक अर्ज कीती सी कि अज भावें हर बंदा अपने निज विच स्वतंत्र है, निक्के जे बच्चे नूं भी इस मुल्क च कोई शब्द तुसी कहोगे वो इक्को गल कहणगे भावें तुसी मापे हो पर तुसी अपनी गल थोप नहीं सकते, ये अपने आप विच आजाद है। इस ते शब्द सुने जांदे आ, हर बंदा इस गल नूं दी तारना करी बैठा मैं अपने आप विच हां, पर सच एवे गुरमत विच इस गल नूं बिल्कुल स्वीकारिया नहीं गया। तू आजाद जरूर है पर जदों गुरु के चरणों विच डिगना अपनी इस खौमे नूं वढ के गुरु के सामने रख देवी अपनी मैं नूं छड्डन तो बिना तू दी प्राप्ति ही नहीं। इस करके गुरदेव का एक बचन है आज समस्या भी अंदर दी भटकना दी ए वे क्योंकि अपने अंदर दी खौमे झुकन तैयार नहीं। जबानी तौर पर मैं कह देंगा मैं झुकांगा पर महाराज कहते अपना आप अपना तजर्बा अपनी सियाणप अपनी लियाकत अपना जोर अपना बुल जिस चीज़ का भी तेनों माण है हर सूक्ष्म ते स्थूल हर चीज़ तू अपना आप गुरु के सामने त्याग दे। महाराज जी ने शब्द वरत्या आप त्याग अपनी खौमे नूं त्याग दे। फिर अगली बेनती खौमे त्याग के उहदी शरण विच पै जा। सतगुरु ने दिन रहन विच पहली कृपा ही कीती, त्यागण तो बिना सिमरन भी नहीं ते त्यागण तो बिना गुरु की सेवा भी नहीं। कल दास ने एक बेनती कीती सी जी कि गुरु ग्रंथ साहिब विच कुछ प्रमाण दिते आ वो इस गल नूं समझाउण दे लई ने। उदाहरणा का मतलब कि जो दृष्टमान बंदा देख रहा है वो दे रही समझ पै जाए।
ਜਿਵੇਂ ਮਹਾਰਾਜ ਜੀ ਦੀ ਬਾਣੀ 'ਚ ਦੋ ਕੁ ਬਚਨ ਅਸੀਂ ਫਰੀਦ ਸਾਹਿਬ ਦੇ ਲੈਂਦੇ ਹਾਂ, ਆਪਣਾ ਆਪ ਤਿਆਗ ਦੇਣਾ। ਹੁਣ ਅਸੀਂ ਗੁਰਦੁਆਰੇ ਵਿੱਚ ਬੈਠੇ ਹਾਂ ਅਤੇ ਜ਼ਮੀਨ ਦੇ ਉੱਪਰ ਕਾਰਪੈਟ ਵਿਛਿਆ ਹੈ, ਬੜੇ ਆਰਾਮ ਨਾਲ ਆਪਾਂ ਬੈਠੇ। ਪਹਿਲਾਂ ਨਹੀਂ ਸੀ ਇਹ, ਪਹਿਲਾਂ ਜਿਹੜੀਆਂ ਸਨ ਜਾਂ ਦਰੀਆਂ ਸਨ, ਪਰ ਦਰੀਆਂ ਤੋਂ ਪਹਿਲਾਂ ਜਿਹੜੀ ਸੀ ਉਹ ਧਰਮਸ਼ਾਲਾ ਦੇ ਵਿੱਚ ਸਫ਼ ਵਿਛਾਈ ਜਾਂਦੀ ਸੀ ਅਤੇ ਜਿਹੜੀ ਸਫ਼ ਹੈ ਉਹ ਬਣਦੀ ਸੀ ਦੱਬ ਦੀ, ਦੱਬ ਦੀ ਸਭ ਬਣਾਉਂਦੇ ਸਨ। ਉਸ ਦੱਬ ਨੂੰ ਕੱਟ ਕੇ ਰਸਤੇ ਵਿੱਚ ਜਿੱਥੋਂ ਲੋਕਾਂ ਦਾ ਲਾਂਘਾ ਹੋਣਾ, ਉਸ ਲਾਂਘੇ ਦੇ ਵਿੱਚ ਉਸ ਦੱਬ ਨੂੰ ਵਿਛਾ ਦੇਣਾ। ਦੱਬ, ਮੈਂ ਫਿਰ ਬੇਨਤੀ ਕਰਾਂਗਾ, ਮੈਨੂੰ ਪਤਾ ਵੀ ਬੈਠਿਆਂ ਕਈ ਵਾਰ ਪਿੱਛੇ ਵੀ ਮੈਂ ਇਸ਼ਾਰਾ ਕੀਤਾ, ਨਵਜੀਤ ਨੂੰ ਸਮਝ ਨਹੀਂ ਜਦੋਂ ਪੈਂਦੀ ਵੀ ਦੱਬ ਕੀ ਹੈ। ਹੁਣ ਪ੍ਰੋਬਲਮ ਇਹ ਵੀ ਗੁਰੂ ਗ੍ਰੰਥ ਸਾਹਿਬ ਵਿੱਚ ਜਿੰਨੇ ਸ਼ਬਦ ਨੇ ਉਹ ਸਾਰੇ ਪੰਜਾਬ ਨਾਲ ਸੰਬੰਧਿਤ ਨੇ ਅਤੇ ਜ਼ਿਆਦਾਤਰ ਸ਼ਹਿਰੀ ਸ਼ਬਦਾਂ ਦੀ ਵਰਤੋਂ ਬੜੀ ਘੱਟ ਹੈ ਗੁਰੂ ਗ੍ਰੰਥ ਸਾਹਿਬ 'ਚ। ਜ਼ਿਆਦਾਤਰ ਸ਼ਬਦ ਜਿਹੜੇ ਨੇ ਉਹ ਪੇਂਡੂ ਕਲਚਰ ਨਾਲ ਸੰਬੰਧਿਤ ਹੀ ਗੁਰੂ ਗ੍ਰੰਥ ਸਾਹਿਬ ਵਿੱਚ ਨੇ। ਹੁਣ ਦੱਬ ਜਿਹੜਾ ਇਹ ਕਾਨੇ ਦੀ ਤਰ੍ਹਾਂ ਇੱਕ ਘਾਹ ਹੁੰਦਾ ਹੈ ਜੀ, ਅਤੇ ਅਕਸਰ ਇਹ ਦਰਿਆਵਾਂ ਦੇ ਕੰਢਿਆਂ ਦੇ ਉੱਤੇ ਹੁੰਦਾ ਹੈ। ਇਸ ਦੱਬ ਨੂੰ ਕੱਟ ਲੈਣਾ ਅਤੇ ਜਿਸੇ ਲੋਕਾਂ ਦੀ ਆਮ ਆਵਾਜਾਈ ਹੁੰਦੀ ਸੀ ਉਹਨੂੰ ਉੱਥੇ ਵਿਛਾ ਦੇਣਾ, ਉਸ ਤੋਂ ਪਸ਼ੂ ਲੰਘਣੇ, ਇਨਸਾਨ ਲੰਘਣੇ, ਬੈਲ ਗੱਡੀਆਂ ਲੰਘਣੀਆਂ, ਜਦੋਂ ਉਹਦੀ ਆਕੜ ਭੱਜ ਜਾਂਦੀ ਸੀ ਦੱਬ ਦੀ, ਫਿਰ ਉਹਦੀ ਨਰਮ ਹੋਈ ਦੱਬ ਦੀ ਸਭ ਬਣਾਈ ਜਾਂਦੀ ਸੀ। ਉਸ ਸਫ਼ ਨੂੰ ਫਿਰ ਮਸੀਤ ਵਿੱਚ ਵਿਛਾਉਣਾ, ਧਰਮਸ਼ਾਲਾ ਵਿੱਚ ਵਿਛਾਉਣਾ। ਬਾਬਾ ਸਾਹਿਬ ਕਹਿੰਦੇ ਨੇ ਦੇਖੋ ਆਹ ਹੈ ਆਪਣਾ ਆਪ ਤਿਆਗਣਾ। ਜਿੰਨੀ ਦੇਰ ਤੱਕ ਦੱਬ ਵਿੱਚ ਆਕੜ ਸੀ ਓਨੀ ਦੇਰ ਤੱਕ ਖਲੋਤੀ ਰਹੀ, ਜਦੋਂ ਵਿਛੀ ਇਹਦੀ ਆਕੜ ਸਭ ਦੇ ਚਰਨਾਂ ਦੀ ਧੂੜ ਬਣ ਕੇ ਆਕੜ ਨਿਕਲ ਗਈ ਅਤੇ ਸੱਚ ਇਵੇਂ ਅੱਜ ਸਭ ਬਣ ਗਈ। ਲੋਕ ਇਸ ਨਾਲ ਲੱਗੀ ਕੋਈ ਮਿੱਟੀ ਨੂੰ ਆਪਣੇ ਮੱਥੇ 'ਤੇ ਲਾਉਂਦੇ ਪਏ ਨੇ, ਇਹ ਸਭ ਵੀ ਆਪਾਂ ਤਿਆਗ ਕੇ ਉੱਚੇ ਰੁਤਬੇ 'ਤੇ ਪਹੁੰਚ ਗਈ ਹੈ। ਸਿਰਫ ਇੱਕ ਉਦਾਹਰਨ ਉਹਨਾਂ ਨੇ ਦਿੱਤੀ ਕਿ ਫਰੀਦਾ ਥੀਓ ਪਵਾਹੀ ਦੱਬ, ਪਵਾਹੀ ਦਾ ਅਰਥ ਹੈ ਪਿਆ ਰਸਤਾ, ਤੂੰ ਰਸਤੇ ਦੀ ਦੱਬ ਬਣ ਜਾ। ਜੇ ਸਾਈਂ ਲੋੜ ਹੈ ਸਭ, ਜੇ ਤੂੰ ਚਾਹੁੰਦਾ ਹਰ ਇੱਕ ਵਿੱਚ ਸਾਈਂ ਦੇ ਦੀਦਾਰ ਕਰਾਂ, ਸਾਈਂ ਨੂੰ ਲੋੜ ਨਾ ਹੈ ਤਾਂ ਫਿਰ ਆਪ ਤਿਆਗ ਸ਼ਰਨੀ ਪਾਵਾਂ। ਮੈਂ ਇਸ ਤੁਕ 'ਤੇ ਬੋਲ ਰਿਹਾ। ਮਹਾਰਾਜ ਕਹਿੰਦੇ ਫਰੀਦਾ ਥੀਓ ਪਵਾਹੀ ਦੱਬ, ਜੇ ਸਾਈਂ ਲੋੜ ਹੈ ਸਭ, ਇੱਕ ਛਿੱਜੈ ਵਿਆਹ ਲਤਾੜੀ ਹੈ, ਕੱਟੀ ਜਾਂਦੀ ਹੈ ਲਤਾੜੀ ਜਾਂਦੀ ਹੈ। ਅਤੇ ਮਹਾਰਾਜ ਕਹਿੰਦੇ ਤਾਂ ਸਾਈਂ ਦੈ ਦਰ ਵਾੜੀ ਹੈ, ਸਾਈਂ ਦੇ ਘਰ ਵਿੱਚ ਦੱਬ ਤਾਂ ਪਹੁੰਚਦੀ ਹੈ ਕਿ ਜਦੋਂ ਉਹ ਆਪਣਾ ਆਪਾ ਤਿਆਗ ਦਿੰਦੀ ਹੈ। ਬਾਬਾ ਸਾਹਿਬ ਨੇ ਇੱਕ ਦੂਸਰਾ ਬਚਨ ਹੋਰ ਕੀਤਾ, ਸਿਰਫ ਪਹਿਲੀ ਬੇਨਤੀ ਉਸੇ ਤੁਕ ਤੋਂ, ਆਪ ਤਿਆਗ, ਆਪਣਾ ਆਪ ਤਿਆਗ ਦੇਣਾ। ਬਾਬਾ ਸਾਹਿਬ ਦਾ ਬਚਨ ਹੈ, ਦੇਖੋ ਬਾਰਿਸ਼ ਹੁੰਦੀ ਹੈ, ਸਭ ਨੂੰ ਪ੍ਰਮਾਣ ਚੇਤੇ ਹੈ ਜੀ, ਮੀਂਹ ਪੈਂਦਾ ਅਕਸਰ ਪਹਾੜਾਂ 'ਤੇ ਜ਼ਿਆਦਾ ਬਾਰਿਸ਼ ਹੁੰਦੀ ਹੈ, ਪਰ ਪਹਾੜਾਂ 'ਤੇ ਪਾਣੀ ਟਿਕਦਾ ਨਹੀਂ। ਬਾਰਿਸ਼ ਜ਼ਿਆਦਾ ਉੱਚੇ ਥਾਂ ਪਹਾੜ 'ਤੇ ਹੋ ਰਹੀ ਹੈ ਅਤੇ ਪਾਣੀ ਸਾਰਾ ਜਿਹੜਾ ਉਹ ਨਿਵਾਨ ਵੀ ਚਲਾ ਜਾਂਦਾ ਹੈ। ਬਾਬਾ ਫਰੀਦ ਸਾਹਿਬ ਕਹਿੰਦੇ ਆ ਕਿ ਜਿਵੇਂ ਬਾਰਿਸ਼ ਦਾ ਪਾਣੀ ਨੀਵੀਆਂ ਥਾਵਾਂ 'ਤੇ ਖਲੋ ਜਾਂਦਾ ਹੈ, ਸੱਚ ਇਵੇਂ ਜਿਹੜਾ ਆਪਣਾ ਆਪ ਤਿਆਗ ਦਿੰਦਾ ਹੈ, ਆਪਣੇ ਅੰਦਰ ਨੂੰ ਨੀਵੀਆਂ ਕਰ ਲੈਂਦਾ ਨਿਮਰਤਾ ਵਿੱਚ, ਰੱਬ ਦੀ ਬਖਸ਼ਿਸ਼ ਵੀ ਉਸ ਹਿਰਦੇ ਵਿੱਚ ਇੰਝ ਟਿਕਦੀ ਹੈ ਜਿਵੇਂ ਟਿੱਬਿਆਂ ਦਾ ਪਾਣੀ ਨੀਵਿਆਂ ਵੀ ਚਲਾ ਜਾਂਦਾ ਹੈ। ਉੱਥੇ ਉਹਨਾਂ ਨੇ ਕਿਹੜੀ ਚੀਜ਼ ਤਿਆਗਣੀ ਉਹਦਾ ਕੁਝ ਜ਼ਿਕਰ ਵੀ ਕੀਤਾ, ਉਹ ਹੈ ਬਾਬਾ ਸਾਹਿਬ ਜੀ ਦਾ ਬਚਨ, ਗਰਬ ਜਿੰਨਾ ਵਡਿਆਈਆਂ, ਜਿਹਨੂੰ ਇਹ ਹੀ ਹੰਕਾਰ ਬੜਾ ਕਿ ਲੋਕਾਂ 'ਚ ਮੇਰੀ ਬੜੀ ਪੈਂਠ ਹੈ, ਮੇਰੀ ਵਡਿਆਈ ਹੈ। ਮਹਾਰਾਜ ਕਹਿੰਦੇ ਸੱਚੀ ਮੁੱਚੀ ਇਹ ਵੀ ਇੱਕ ਆਪਾ ਹੋਮੇ ਹੈ। ਫਰੀਦਾ ਖਰਬ ਜਿੰਨਾ ਵਡਿਆਈਆਂ, ਧਨ ਜੋਬਨ ਆਗਾਹ, ਜਿਨ੍ਹਾਂ ਨੂੰ ਦੌਲਤ ਦਾ ਜਵਾਨੀ ਦਾ ਹੰਕਾਰ ਹੈ। ਅਤੇ ਬਾਬਾ ਸਾਹਿਬ ਕਹਿੰਦੇ ਜੇ ਇਸ ਮੈਂ ਨੂੰ ਨਹੀਂ ਤਿਆਗਿਆ, ਖਾਲੀ ਚੱਲੇ ਧਣੀ ਸਿਓ ਟਿੱਬੇ ਜਿਉਂ ਮੀਆਂ, ਕਿ ਜਿਵੇਂ ਮੀਂਹ ਪੈਣ ਤੋਂ ਬਾਅਦ ਟਿੱਬਾ ਸੁੱਕੇ ਦਾ ਸੁੱਕਾ ਰਹਿ ਜਾਂਦਾ ਹੈ, ਕਈ ਵਾਰੀ ਸੱਚ ਇਵੇਂ ਵਡਿਆਈਆਂ ਹੋਣ ਦੇ ਬਾਵਜੂਦ ਵੀ ਜੇ ਅੰਦਰ ਆਪਾਂ ਨਹੀਂ ਤਿਆਗਿਆ, ਅੰਦਰ ਰੁੱਖੇ ਦਾ ਰੁੱਖਾ ਅਤੇ ਸੁੱਕੇ ਦਾ ਸੁੱਕਾ ਹੀ ਰਹਿ ਜਾਂਦਾ ਹੈ। ਮਹਾਰਾਜ ਕਹਿੰਦੇ ਪਹਿਲਾਂ ਆਪਣਾ ਆਪ ਤਿਆਗ, ਅਤੇ ਗੁਰੂ ਘਰ ਅੰਦਰ ਜਿਸ ਕਿਸੇ ਨੇ ਵੀ ਕੁਛ ਪਾਇਆ, ਭਾਵੇਂ ਉਹ ਜਿੰਨਾ ਮਰਜ਼ੀ ਸਿਆਣਾ ਹੋਵੇ, ਆਪਣਾ ਆਪ ਹਉਮੈ ਤਿਆਗਣ ਤੋਂ ਬਿਨਾਂ ਕੁਛ ਮਿਲਦਾ ਹੀ ਨਹੀਂ। ਹਉਮੈ ਜਾਈ ਤਾਂ ਕੰਤ ਸਮਾਈ, ਜੇ ਹਉਮੈ ਜਾਏਗੀ ਤਾਂ ਕੰਤ ਵੀ ਸਮਾਈ ਹੈ। ਹਉ ਭੀਤ ਭਇਓ ਹੈ ਬੀਚੋ, ਸੁਣਤ ਦੇਸ਼ ਨਿਕਟਾਇਓ,
ਪਾਂ ਬੀਰੀ ਕੇ ਪਾਤ ਪਰਦੋ ਬਿਨ ਪੇਖੈ ਦੁਰਾਇਓ। ਜਿੰਨੀ ਦੇਰ ਤੱਕ ਆਪਾਂ ਨਹੀਂ ਤਿਆਗਿਆ ਜਾਂਦਾ, ਅਤੇ ਇਹ ਏਡੀ, ਮੈਂ ਕੱਲ੍ਹ ਵੀ ਕਿਹਾ, ਇਹ ਇੰਨੀ ਤੇਜ਼ ਕਹਿ ਕੌਮੇ, ਇਹਨੂੰ ਜੇ ਤੁਸੀਂ ਔਗਣਾ ਪੱਖੋਂ ਥੱਲੇ ਕਰੋ ਥੋੜ੍ਹਾ ਬਹੁਤਾ ਹਟੇਗੀ। ਇਹ ਕਹੇਗੀ ਤਾਂ ਕਿਹੜੀ ਗੱਲ, ਤੂੰ ਚੰਗੇ ਗੁਣ ਕਰ, ਮੈਂ ਉਹਦੇ ਉੱਤੇ ਬਹਿ ਜਾਂਗੀ। ਕਿਉਂਕਿ ਇਹ ਆਪਣੀ ਬਿਰਤੀ ਖੌਮੇ ਜਿਹੜੀ ਉਹ ਆਪਣਾ ਡੰਗ ਮਾਰਨ ਤੋਂ ਟਲਦੀ ਨਹੀਂ। ਗੁਰੂ ਘਰ ਅੰਦਰ, ਚਲੋ ਇੱਕ ਉਦਾਹਰਣ ਅਸੀਂ ਇਤਿਹਾਸ ਵਿੱਚੋਂ ਜ਼ਰੂਰ ਲੈ ਲਈਏ। ਸ਼੍ਰੀ ਗੁਰੂ ਨਾਨਕ ਸਾਹਿਬ ਜੀ ਦੇ ਚਰਨਾਂ 'ਚ ਬਾਬਾ ਲਹਿਣਾ ਜੀ ਆਏ ਆ। ਆਪ ਤਿਆਗ ਦੀ ਬੜੀਆਂ ਉਦਾਹਰਨਾਂ ਨੇ ਗੁਰੂ ਘਰ ਅੰਦਰ, ਪਰ ਗੁਰੂ ਅੰਗਦ ਦੇਵ ਜੀ ਦੇ ਜੀਵਨ ਦੀਆਂ ਦੋ ਘਟਨਾਵਾਂ ਔਰ ਉਹਨਾਂ ਦੀ ਬਾਣੀ, ਆਪ ਸਭ ਨੂੰ ਪਤਾ ਉਹ ਦੁਕਾਨਦਾਰੀ ਕਰਦੇ ਸਨ, ਨਾ ਪਿਤਾ ਜੀ ਕਿਰਸਾਣੀ ਕਰਦੇ ਸਨ ਅਤੇ ਨਾ ਮਹਾਰਾਜ ਜੀ ਨੇ ਆਪ ਕੀਤੀ। ਪਰ ਜਦੋਂ ਕਰਤਾਰਪੁਰ ਆਏ ਤਾਂ ਗੁਰੂ ਨਾਨਕ ਸਾਹਿਬ ਉਸ ਵਕਤ ਖੇਤੀ ਕਰ ਰਹੇ ਸਨ। ਪਹਿਲੀ ਵਾਰ ਆਏ ਸਾਨੂੰ ਪਤਾ ਹੈ ਮਹਾਰਾਜ ਆਪ ਲੈ ਕੇ ਆਏ, ਜਦੋਂ ਦੂਸਰੀ ਵਾਰ ਆਏ ਤਾਂ ਇਤਿਹਾਸ ਕਹਿੰਦਾ ਹੈ ਕਿ ਬਾਬਾ ਲਹਿਣਾ ਜੀ ਘਰ ਚਲੇ ਗਏ ਅਤੇ ਮਾਤਾ ਸੁਲੱਖਣੀ ਜੀ ਨੂੰ ਧਰਮਸ਼ਾਲਾ 'ਚ ਪੁੱਛਿਆ ਕਿ ਹਜ਼ੂਰ ਸੱਚੇ ਪਾਤਸ਼ਾਹ ਜੀ ਦੇ ਬਾਰੇ। ਉਹਨਾਂ ਕਿਹਾ ਵੀ ਬਾਹਰ ਖੇਤਾਂ 'ਚ ਗਏ ਅਤੇ ਮਖੀਨਾ ਸੀ ਅੱਸੋਂ ਦਾ, ਭਾਦੋਂ ਨਿਕਲ ਚੁੱਕਾ ਸੀ, ਅੱਸੋਂ ਚੜ੍ਹਿਆ ਸੀ। ਆਪ ਸਭ ਨੂੰ ਪਤਾ ਹੈ ਅੱਸੋਂ ਦੇ ਮਖੀਨੇ ਵਿੱਚ ਸਾਵਣੀ ਦੀ ਫਸਲ ਜਿਹੜੀ ਉੱਥੇ ਉਹ ਝੋਨਾ ਹੁੰਦੀ ਹੈ। ਮਹਾਰਾਜ ਸਤਿਗੁਰੂ ਗੁਰੂ ਨਾਨਕ ਸਾਹਿਬ ਆਪ ਝੋਨੇ ਵਿੱਚ ਨਦੀਨ ਪੱਟ ਰਹੇ ਸਨ। ਨਦੀਨ ਉਹ ਘਾਹ ਜਿਹੜਾ ਝੋਨੇ ਨੂੰ ਖਾ ਜਾਂਦਾ, ਆਪਣੇ ਆਪ ਉੱਗਦਾ ਹੈ। ਚਲੋ ਹੁਣ ਦਵਾਈਆਂ ਨੇ, ਲੋਕ ਨਦੀਨ ਨਹੀਂ ਕੱਢਦੇ, ਦਵਾਈ ਮਾਰਦੇ ਆ, ਪਰ ਪਹਿਲਾਂ ਨਦੀਨ ਜਿਹੜਾ ਫਾਲਤੂ ਘਾਹ ਸੀ ਉਹ ਪਾਣੀ 'ਚ ਹੱਥ ਪਾ ਪਾ ਕੇ ਪੱਟਣਾ, ਅਤੇ ਭਾਦੋਂ ਦੇ ਮਹੀਨੇ 'ਚ ਕੱਢਿਆ ਹੋਇਆ ਜਿਹੜਾ ਨਦੀਨ ਹੈ, ਇੱਕ ਤਾਂ ਪਿੰਡਾ ਜਿਹੜਾ ਕੰਡ ਸੀ ਇਹ ਸਕਿੰਨ ਨੂੰ ਬਿਲਕੁਲ ਕਾਲਿਆਂ ਕਰ ਦਿੰਦਾ ਸੀ, ਅਤੇ ਦੂਜਾ ਚਿਹਰਾ ਕਾਲਾ ਹੋ ਜਾਂਦਾ ਸੀ, ਕਿਉਂਕਿ ਪਿੰਡੇ ਦੇ ਉੱਪਰ ਕੰਡ ਦੇ ਉੱਤਰ ਕਮਰ ਉੱਤੇ ਧੁੱਪ ਪੈਂਦੀ ਸੀ, ਭਾਦੋਂ ਦੇ ਸੂਰਜ ਦੀ ਕਿਰਨਾਂ ਪੈਂਦੀਆਂ ਸਨ, ਅਤੇ ਥੱਲੇ ਪਾਣੀ ਤਪਿਆ ਹੁੰਦਾ ਸੀ। ਜਦੋਂ ਪਾਣੀ ਵਿੱਚ ਮੂੰਹ ਪਾਈਦਾ ਸੀ ਤਾਂ ਪਾਣੀ ਦੀ ਗਰਮ ਭੜਾਸ ਮੂੰਹ ਉੱਤੇ ਪੈਂਦੀ ਸੀ। ਦੋ ਚੀਜ਼ਾਂ, ਇੱਕ ਪਿੱਠ ਅਤੇ ਦੂਜਾ ਮੂੰਹ, ਇਹ ਦੋਨੋਂ ਸੱਚੀ ਮੁੱਚੀ ਰੰਗ ਬਦਲ ਜਾਂਦੇ ਸਨ, ਪਿੱਤ ਨਿਕਲ ਆਉਂਦੀ ਸੀ। ਮਹਾਰਾਜ ਆਪ ਨਦੀਨ ਕੱਢ ਰਹੇ ਨੇ। ਖੈਰ ਮੈਂ ਸੰਖੇਪ ਜੀਆਂ ਦੋ ਹੀ ਘਟਨਾਵਾਂ ਆਪਣਾ ਅਰਜ਼ ਕਰਨੀਆਂ ਨੇ, ਕਿਉਂਕਿ ਇਹਦੇ ਨਾਲ ਹੋਰ ਸੌਖਾ ਹੋ ਜਾਏਗਾ ਆਪ ਤਿਆਗ। ਬਾਬਾ ਲਹਿਣਾ ਸਾਹਿਬ ਜੀ ਹੱਟੀ ਸੀ, ਸੋਹਣੇ ਕੱਪੜੇ ਪਾਏ, ਉੱਥੇ ਚਲੇ ਗਏ, ਅਤੇ ਮਹਾਰਾਜ ਸੱਚੇ ਪਾਤਸ਼ਾਹ ਜੀ ਨੂੰ ਦੇਖ ਕੇ ਨਾ, ਕਦੀ ਕੰਮ ਤਾਂ ਖੇਤਾਂ 'ਚ ਕੀਤਾ ਨਹੀਂ, ਇਹ ਵੀ ਖੇਤਾਂ 'ਚ ਵੜ ਗਏ। ਉੱਥੇ ਇਤਿਹਾਸ ਕਹਿੰਦਾ ਇਹ ਨਹੀਂ ਸੀ ਪਤਾ ਲੱਗ ਰਿਹਾ, ਵਾਹਿਗੁਰੂ ਇਹ ਨਾ ਸਮਝਣਾ ਕਿ ਗੁਰੂ ਅਗਾਧ ਬੋਧ ਹੈ, ਪਰ ਇੱਕ ਕੌਤਕ ਗੁਰਦੇਵ ਵਰਤਾਰ ਹੈ, ਇਹ ਨਹੀਂ ਸਮਝ ਲੱਗ ਰਿਹਾ ਨਦੀਨ ਕੀ ਘਾਹ, ਕਈ ਵਾਰੀ ਘਾਹ ਅਤੇ ਝੋਨਾ ਇੱਕੋ ਜਿਹਾ ਲੱਗਦਾ। ਉਹ ਭੁਲੇਖੇ ਨਾਲ ਝੋਨੇ ਦੇ ਬੂਟੇ ਪੱਟ ਪੱਟ ਕੇ ਜਦੋਂ ਬਾਹਰ ਕੱਢਣ ਲੱਗੇ ਤਾਂ ਮਹਾਰਾਜ ਖਲੋ ਗਏ ਖੇਤਾਂ ਵਿੱਚ ਹੀ, ਆਵਾਜ਼ ਦੇਖ ਕੇ ਕਹਿੰਦੇ ਨੇ ਪੁਰਖਾ ਇਹ ਕੀ ਕਰ ਰਹੇ ਹੈ। ਕਹਿਣ ਲੱਗਾ ਮਹਾਰਾਜ ਮੈਂ ਵੀ ਪੱਟ ਰਿਹਾ ਵਾਂ। ਕਹਿਣ ਲੱਗੇ ਨਹੀਂ ਬਾਹਰ ਚੱਲ, ਤੈਨੂੰ ਪੱਟਣ ਵਾਸਤੇ ਨਹੀਂ ਸੱਦਿਆ, ਤੈਨੂੰ ਲਾਉਣ ਵਾਸਤੇ ਸੱਦਿਆ ਹੈ। ਇਹ ਰਮਜਾਂ ਸਨ ਨਾ, ਇਹ ਸ਼ਬਦ ਕਹਿ ਤੂੰ ਪੱਟਣ ਨਹੀਂ ਆਇਆ, ਤੈਨੂੰ ਲਾਉਣ ਵਾਸਤੇ ਸੱਦਿਆ, ਕਿਉਂਕਿ ਉਹ ਝੋਨਾ ਪੱਟ ਰਹੇ ਸਨ। ਮਹਾਰਾਜ ਪਰ ਮੈਂ ਕੀ ਸੇਵਾ ਕਰਾਂ। ਕਹਿਣ ਲੱਗੇ ਉਹ ਪੰਡ ਨਦੀਨ ਦੀ ਪਸ਼ੂਆਂ ਵਾਸਤੇ ਤਿਆਰ ਹੈ, ਇਹਨੂੰ ਸਿਰ 'ਤੇ ਚੁੱਕ ਕੇ ਲੈ ਜਾ। ਮਹਾਰਾਜ ਬਾਹਰ ਨਿਕਲੇ ਜੀ, ਚਿੱਟੇ ਕੱਪੜੇ ਸਿਰ ਦੇ ਉੱਤੇ ਪੰਡ ਚੁਕਾ ਦਿੱਤੀ। ਹੁਣ ਇਹ ਯਾਦ ਰੱਖਿਓ, ਕਹਾਣੀ ਸਾਖੀ ਭਾਵੇਂ ਬਿਲਕੁਲ ਛੋਟੀ ਜਿਹੀ ਆਪਾਂ ਕਹਾਂਗੇ ਬੜੀ ਵਾਰੀ ਸੁਣੀ, ਪਰ ਮਾਨਸਿਕ ਅਵਸਥਾ 'ਤੇ ਤੁਸੀਂ ਦੇਖੋਗੇ ਇੱਕ ਈਗੋ ਜ਼ਰੂਰ ਹੋਵੇਗੀ, ਪਰ ਹੈ ਨਹੀਂ ਸੀ ਉੱਥੇ। ਆਖਰ ਮੈਂ, ਮੇਰੀ ਦੁਕਾਨ ਹੈ, ਮੇਰੀ ਕੋਈ ਥਾਂ ਹੈ, ਮੈਂ ਚੱਲ ਕੇ ਆਇਆ ਅਤੇ ਕੰਮ ਕੀ ਕਰ। ਬਿਲਕੁਲ ਕੋਈ ਖੌਮੇ ਦੀ ਬੋਝ ਹੀ ਨਹੀਂ, ਕੱਪੜੇ ਨਹੀਂ ਦੇਖੇ, ਸੱਤ ਬਚਨ ਕਹਿ ਕੇ ਘਾਹ ਵਾਲੀ ਪੰਡ ਸਿਰ 'ਤੇ ਰੱਖ ਲਏ, ਉਸ ਵਿੱਚੋਂ ਪਾਣੀ 'ਚ ਹੋਵੇ ਅਤੇ ਪਾਣੀ ਵੀ ਮੈਲਾ, ਸਿਰ ਤੋਂ ਲੈ ਕੇ ਪੈਰਾਂ ਤੱਕ ਸਾਰੇ ਕੱਪੜੇ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਹੁਕਮ ਕੀਤਾ ਉਹਨਾਂ ਦੇ ਭਰੇ ਗਏ ਮੈਲੇ ਪਾਣੀ ਨਾਲ। ਜਦੋਂ ਘਰ ਜਾ ਕੇ ਸੱਟੀ ਉਹਨੇ ਪੰਡ, ਅਤੇ ਮਾਤਾ ਸੁਲੱਖਣੀ ਜੀ ਨੇ ਇੰਨੀ ਸ਼ਬਦ ਕਹੇ, ਕਹਿਣ ਲੱਗੇ ਕਿ ਅੱਜ ਤਾਂ ਆਇਆ, ਕੱਪੜੇ ਜੇ ਬਦਲੇ ਵੀ ਨਹੀਂ, ਚਿੱਟੇ ਕੱਪੜੇ ਨੇ ਪ੍ਰਾਹੁਣਿਆਂ ਵਾਲੇ ਪਾਏ, ਅਤੇ ਤੁਸੀਂ ਦੇਖਿਆ ਮਹਾਰਾਜ ਇਹਦੇ ਸਾਰੇ ਕੱਪੜੇ ਪਾਂਡੇ ਨੂੰ ਚੁਕਾ ਦਿੱਤੀ। ਉੱਥੇ ਮਹਾਰਾਜ ਦੇ ਤਿੰਨ ਬਚਨ ਸੁਣਿਓ, ਕਹਿਣ ਲੱਗੇ ਪਾਂਡੇ ਨੂੰ ਚੁਕਾ ਦਿੱਤੀ, ਮਹਾਰਾਜ ਚੁੱਪ ਕਰ ਗਿਆ। ਦੂਜੀ ਵਾਰੀ ਕਿਹਾ ਕਿ ਕਿਸੇ ਹੋਰ ਨੂੰ ਚੁਕਾ ਦਿੰਦੇ ਮਹਾਰਾਜ ਪੰਡ, ਕਹਿਣ ਲੱਗੇ ਸੁਲੱਖਣੀਏ ਇਹਦੇ ਤੋਂ ਬਿਨਾਂ ਪੰਡ ਕਿਸੇ ਚੁੱਕ ਨਹੀਂ ਸਕਣੀ।
ਹੁਣ ਦੇਖੋ ਰਮਜ਼ਾ, ਮੈਂ ਕੱਲ੍ਹ ਕਿਹਾ ਸੀ ਗੁਰੂ ਮੁਰਸ਼ਦ ਔਰ ਰਮਜ਼ ਮਾਰਦਾ, ਰਮਜ਼ ਵੀ ਅੰਦਰ ਦੀ ਅਵਸਥਾ ਤੋਂ ਬਿਨਾਂ ਨਹੀਂ ਸਮਝੀ ਜਾਂਦੀ। ਕਹਿਣ ਲੱਗੇ ਇਹਦੇ ਤੋਂ ਬਿਨਾਂ ਪੰਡ ਕਿਸੇ ਨੇ ਚੁੱਕਣੀ ਨਹੀਂ। ਦੂਜਾ ਸ਼ਬਦ ਕਿਹੋ ਨੇ, ਨਾਲੇ ਪੰਡ ਥੋੜ੍ਹਾ ਹੈ ਮਹਾਰਾਜ, ਨਾਲੇ ਪੱਠੇ ਪਾਉਣ ਲੱਗ ਪਏ ਡੰਗਰਾਂ ਨੂੰ, ਡੰਗਰਦਾਰ ਸਮਝਣੇ ਪਸ਼ੂਆਂ ਨੂੰ, ਪਸ਼ੂਆਂ ਨੂੰ ਪੱਠੇ ਪਾਉਂਦੇ ਨੇ, ਨਾਲੇ ਘਾਹ ਖੋਲ੍ਹ ਕੇ ਸਾਫ਼ ਕਰਕੇ, ਨਾਲੇ ਕਹਿੰਦੇ ਨੇ ਸੁਲੱਖਣੀਏ ਖਲੋਤੇ ਮਾਤਾ ਜੀ ਕੋਲ, ਨਾਲੇ ਪੰਡ ਥੋੜ੍ਹਾ ਹੈ। ਇਹ ਤਾਂ ਦੀਨ ਦੁਨੀ ਦਾ ਛਤਰ ਹੈ ਜਿਹੜਾ ਲੈਣੇ ਦੇ ਸਿਰ 'ਤੇ ਰੱਖਣਾ ਹੈ, ਹੈ ਤਾਂ ਬਾਹਰ ਮੁਖੀ ਪੰਡ ਹੀ ਨਾ। ਪਹਿਲੀ ਗੱਲ, ਪੰਡ ਚੁੱਕਣ ਵਾਲਾ ਕੋਈ ਨਹੀਂ, ਦੂਜੀ ਗੱਲ ਦੀਨ ਦੁਨੀ ਦਾ ਛਤਰ ਹੈ, ਅਤੇ ਤੀਜਾ ਸ਼ਬਦ ਵਰਤਿਆ ਸੀ ਸੁਲੱਖਣੀਏ। ਬਸ ਆਹ ਹੀ ਕਹਿ ਰਹੀ ਹੈ ਨਾ ਕਿ ਇਹਦੇ ਕੱਪੜੇ ਜਿਹੜੇ ਨੇ, ਉਂਝ ਵੈਸੇ ਮਹਾਰਾਜ ਸੁਲੱਖਣੀ ਦੀ ਥਾਂ ਸ਼ਬਦ ਵਰਤਦੇ ਸਨ ਚੌਣੇ ਕੀ ਹੈ, ਬਾਬਾ ਮੂਲਾ ਜੀ ਚੌਣੇ ਸਨ ਨਾ ਕਾਸਟ ਉਹਨਾਂ ਦੀ। ਮਹਾਰਾਜ ਜੀ ਕਹਿੰਦੇ ਨੇ ਤੁਸੀਂ ਕਹਿ ਰਹੇ ਹੋ ਕਿ ਇਹਨਾਂ ਦੇ ਕੱਪੜਿਆਂ 'ਤੇ ਚਿੱਕੜ ਹੈ, ਨਹੀਂ ਨਹੀਂ ਬਿਲਕੁਲ ਚਿੱਕੜ ਨਹੀਂ। ਧਿਆਨ ਨਾਲ ਦੇਖੀ, ਸੇਵਾ ਕਰਨ ਵਾਲਿਆਂ ਦਾ ਚਿੱਕੜ ਵੀ ਕੇਸਰ ਬਣ ਜਾਂਦਾ ਹੈ, ਇਹ ਕੇਸਰ ਦੇ ਛਿੱਟੇ ਨੇ। ਮੈਂ ਬੇਨਤੀ ਕਰਾਂਗਾ ਜੀ, ਦੇਖੋ ਤੁਸੀਂ ਸਾਖੀ ਭਾਵੇਂ ਸੀ ਬੜੀ ਵਾਰੀ ਸੁਣੀ, ਪਰ ਸਭ ਤੋਂ ਪਹਿਲਾਂ ਇੱਥੇ ਹੀ ਆਪਾਂ ਤਿਆਗਣਾ ਸ਼ੁਰੂ ਹੋ ਗਿਆ। ਗੁਰੂ ਅੰਗਦ ਸਾਹਿਬ ਨੇ ਬਿਲਕੁਲ ਨਹੀਂ ਕਿਹਾ ਕਿ ਮਹਾਰਾਜ ਤੁਸੀਂ ਦੇਖੋ ਮੈਨੂੰ ਪੰਡ ਚਕਾਤੀ ਕੱਪੜੇ ਤਾਂ ਭਰੇਗਾ, ਉਹਨਾਂ ਬਿਲਕੁਲ ਨਹੀਂ ਕਿਹਾ। ਇਹ ਸ਼ਬਦ ਮਾਤਾ ਸੁਲੱਖਣੀ ਜੀ ਦੇ ਸਨ, ਪਰ ਗੁਰੂ ਨਾਨਕ ਸਾਹਿਬ ਨੇ ਉੱਤਰ ਦਿੱਤਾ। ਅਤੇ ਮੈਂ ਇੱਥੇ ਇੱਕ ਬੇਨਤੀ ਕਰਾਂ, ਇੱਕ ਵਾਰ ਅੱਗੇ ਵੀ ਕਿਹਾ, ਭਾਈ ਸਾਹਿਬ ਭਾਈ ਗੁਰਦਾਸ ਸਾਹਿਬ ਕਹਿੰਦੇ ਨੇ ਆਪ ਤਿਆਗ ਕੀ ਹੈ, ਸਮਝਾਉਣ ਵਾਸਤੇ ਉਦਾਹਰਣਾਂ ਨੇ ਜੀ, ਉਂਝ ਆਪਾਂ ਤਾਂ ਮਨ ਕਰਕੇ ਤਿਆਗਿਆ ਜਾਣਾ ਹੈ। ਭਾਈ ਸਾਹਿਬ ਬਚਨ ਕਰਦੇ ਆ, ਤਿੰਨ ਬਚਨ ਉਹਨਾਂ ਦੇ ਕਵਿਤ ਵਿੱਚ, ਉਹ ਕਹਿੰਦੇ ਆ ਸਭ ਤੋਂ ਪਹਿਲਾਂ ਜਿਹੜਾ ਮੰਗਤਾ ਹੈ ਨਾ, ਭਾਵੇਂ ਉਹਦੇ ਅੰਦਰ ਖੌਮੇ ਕਿਤੇ ਹੋਵੇ, ਕਈ ਤਰ੍ਹਾਂ ਦੀ ਬਿਰਤੀ ਹੋਵੇਗੀ, ਪਰ ਇੱਕ ਗੁਣ ਰੱਬ ਨੇ ਮੰਗਤੇ ਨੂੰ ਵੀ ਦੇ ਦਿੱਤਾ, ਜਦੋਂ ਮੰਗਣ ਜਾਂਦਾ ਅਤੇ ਆਪਣਾ ਆਪ ਮਿਟਾ ਕੇ ਮੰਗਣ ਜਾਂਦਾ ਹੈ, ਕਿਉਂਕਿ ਆਪਣਾ ਮਾਰਨ ਤੋਂ ਬਿਨਾਂ ਮੰਗੇ ਹੀ ਨਹੀਂ ਜਾਂਦਾ ਜੀ। ਮੰਗਣ ਗਏ ਬੰਦੇ ਨੂੰ ਆਪਣਾ ਆਪ ਮਿਟਾਉਣਾ ਪੈਂਦਾ, ਅਤੇ ਮੰਗਤੇ ਦੀ ਖੂਬੀ ਇਹ ਵੇ, ਚਲੋ ਇੱਥੇ ਤਾਂ ਮੰਗਤੇ ਸਿਰਫ ਚੌਂਕ 'ਚ ਖਲੋਤੇ ਨੇ ਨਾ ਵੀ ਸਾਡੀ ਹੈਲਪ ਕਰੋ, ਮੰਗਤੇ ਵੀ ਪੜ੍ਹਨ ਵਾਲੇ ਨੇ ਅਤੇ ਦੇਣ ਵਾਲੇ ਵੀ ਪੜ੍ਹੇ ਲਿਖੇ ਆ। ਹੁਣ ਉੱਥੇ ਤਾਂ ਫਿਰ ਮੰਗਤੇ ਵੀ ਉਹੋ ਜਾਣੇ, ਦੇਣ ਵਾਲੇ ਵੀ ਅੱਗੋਂ ਜ਼ਬਾਨ ਨਾਲ ਉਸ ਤਰ੍ਹਾਂ ਹੀ ਬੋਲਦੇ, ਨਹੀਂ ਕਿਸੇ ਦੇਣਾ, ਬਸ ਚੌਂਕ 'ਚ ਖਲੋਤੇ ਨੂੰ ਵੇਖ ਕੇ ਅੱਗੇ ਗੱਡੀ ਲੈ ਜਾਵਾਂਗੇ ਨਾ, ਆਪਾਂ ਕਬੋਲ 'ਤੇ ਨਹੀਂ ਬੋਲਾਂਗੇ। ਅਤੇ ਉਹਨੇ ਕਿਹੜੇ ਗੱਡੀ ਰੋਕ ਕੇ ਕਹਿਣਾ, ਉੱਥੇ ਤਾਂ ਵਿਚਾਰੇ ਦਰਵਾਜ਼ਾ ਵੀ ਖੜਕਾਉਂਦੇ ਆ, ਸ਼ੀਸ਼ਾ ਵੀ ਖੜਕਾਉਂਦੇ ਆ ਵੀ ਕੋਈ ਦੇ ਜਾ। ਪਰ ਵੇਖੋ ਤੁਸੀਂ, ਜਦੋਂ ਮੰਗਤਾ ਮੰਗਤ ਜਾਂਦਾ, ਉਹਦੇ ਵਿੱਚ ਵੀ ਰੱਬ ਨੇ ਗੁਣ ਪਾਇਆ ਵੀ ਮੰਗਿਆ ਵੀ ਮੈਂ ਇਹਨੂੰ ਮਾਰ ਕੇ ਮਾਰਨ ਤੋਂ ਬਿਨਾਂ ਮੰਗਿਆ ਨਹੀਂ ਜਾਂਦਾ, ਉਹ ਮੰਗਣ ਜਾਂਦਾ, ਆਵਾਜ਼ ਦਿੰਦਾ। ਪਹਿਲੀ ਗੱਲ ਤਾਂ ਮੰਗਤੇ ਦੀ ਪਹਿਚਾਣ ਕੁੱਤੇ ਨੂੰ ਬੜੀ ਹੈ, ਪਿੰਡ 'ਚ ਆਮ ਪ੍ਰਾਹੁਣਾ ਕੋਈ ਜਾਏ ਕੁੱਤਾ ਨਹੀਂ ਪੈਂਦਾ ਜੀ, ਤਜਰਬਾ ਕਰਿਓ। ਆ ਜਿਹੜੇ ਆਵਾਰਾ ਕੁੱਤੇ ਤੁਰੇ ਫਿਰਦੇ ਆ ਵੀ ਕੁਝ ਨਹੀਂ ਕਹਿੰਦੇ, ਉੱਥੇ ਪ੍ਰਾਹੁਣਾ ਜਾਏ ਆਮ ਬੰਦਾ ਕੋਈ ਜਾਏ, ਪਰ ਪਤਾ ਨਹੀਂ ਕੁੱਤੇ ਨੂੰ ਮੰਗਤੇ ਕੋਲੋਂ ਕਿਹੜੀ ਵਾਈਬ੍ਰੇਸ਼ਨ ਵੇਵਸ ਮਿਲਦੀਆਂ ਨੇ, ਜਦੋਂ ਮੰਗਤਾ ਹੁੰਦਾ ਉਕੋਦਮ ਸਾਰੇ ਕੁੱਤੇ ਇਕੱਠੇ ਹੋ ਕੇ ਉਹਨੂੰ ਵੇਖ ਕੇ ਭੌਂਕਣ ਲੱਗ ਪੈਂਦੇ ਆ। ਤੁਸੀਂ ਦੇਖਿਆ ਹੋਣਾ ਸਾਰੇ ਇਕੱਠੇ ਹੋ ਜਾਂਦੇ ਉਹਦੇ ਪਿੱਛੇ, ਉਹ ਵੀ ਫਿਰ ਕਰਦਾ ਕੀ, ਹੱਥੇ ਸੋਟੀ ਉਹਨੇ ਪਕੜੀ, ਸੋਟੀ ਖਲਾਉਂਦਾ ਜ਼ਰੂਰ ਹੈ, ਮਾਰਦਾ ਨਹੀਂ, ਪਰ ਧਿਆਨ ਉਹਦਾ ਉਸ ਘਰ ਵਿੱਚ ਰਹਿੰਦਾ ਜਿੱਥੋਂ ਮੰਗਣ ਗਿਆ ਹੈ। ਪਿੱਛੋਂ ਕੁੱਤੇ ਭੌਂਕ ਰਹੇ ਨੇ, ਅੱਗੋਂ ਦਰਵਾਜ਼ੇ 'ਤੇ ਖਲੋਤਾ ਖੈਰ ਮੰਗਦਾ ਪਿਆ ਹੈ, ਅਤੇ ਅੰਦਰੋਂ ਜਿਹੜਾ ਬੂਹਾ ਖੋਲ੍ਹਣ ਵਾਲਾ ਉਹਦਾ ਪਤਾ ਕੋਈ ਨਹੀਂ, ਉਹ ਕਿਤੇ ਨਸ਼ੇ 'ਚ ਨਾ ਹੋਵੇ, ਉਹ ਡਾਂਗ ਲੈ ਕੇ ਨਾ ਸਿਰ 'ਚ ਮਾਰਦਾ, ਇਸ ਤਰ੍ਹਾਂ ਵੀ ਕਈ ਵਾਰੀ ਹੁੰਦਾ, ਅਗਲੇ ਦਾ ਕੋਈ ਪਤਾ ਨਹੀਂ ਉਹਨੇ ਕੀ ਕਰਨਾ, ਇੰਨੀ ਮੈਂ ਇਹਨੂੰ ਮਾਰੀ ਬੈਠਾ, ਬੂਹੇ 'ਤੇ ਖਲੋਤਾ ਹੈ, ਅਤੇ ਉਹਨੂੰ ਸੱਦ ਦੇਈ ਜਾਂਦਾ, ਤੈਨੂੰ ਰੱਬ ਇਹ ਦੇਵੇ, ਤੈਨੂੰ ਰੱਬ ਇਹ ਦੇਵੇ। ਪਰ ਗੁਰਮੁਖੋ, ਕੋਈ ਫਕੀਰ ਹੋਵੇ ਪਹੁੰਚਿਆ, ਉਹ ਸ਼ਬਦ ਕਹਿ ਦੇ ਤਾਂ ਗੱਲ ਵੱਖਰੀ, ਪਰ ਜਿਸ ਬੰਦੇ ਨੇ ਮੰਗਣਾ ਹੈ, ਉਹ ਵੀ ਕਈ ਵਾਰੀ ਗਰੀਬੀ ਦੀਆਂ ਵੇਦਨਾ ਦੀਆਂ ਅੰਦਰ ਦੀਆਂ ਆਂਦਰਾਂ ਦੀਆਂ ਅਸੀਸਾਂ ਹੀ ਦਿੰਦਾ, ਰੱਬ ਤੈਨੂੰ ਬਹੁਤ ਕੋਈ ਦੇਵੇ। ਅਤੇ ਜੇ ਬੰਦਾ ਪੁੱਛੇ ਜੇ ਤੇਰੇ ਕਹਿਣ ਨਾਲ ਇਹਨੂੰ ਮਿਲ ਜਾਣਾ, ਤਾਂ ਤੂੰ ਕਿਉਂ ਇਹ ਤੋਂ ਮੰਗਣ ਆਇਆ, ਤੂੰ ਕਿਉਂ ਨਹੀਂ ਰੱਬ ਤੋਂ ਮੰਗ ਲੈਂਦਾ। ਹਾਲ ਉਹਦੀ ਅਵਸਥਾ ਇਹ ਨਹੀਂ, ਪਰ ਉਹਦੀਆਂ ਆਂਦਰਾਂ ਜਿਹੜੀਆਂ ਨੇ ਗਰੀਬੀ ਕਰਕੇ ਵਿਲਕਦੀਆਂ ਨੇ, ਦਰਵਾਜ਼ਾ ਖੁੱਲ੍ਹਦਾ ਹੈ, ਅਤੇ ਮਾਲਕ ਕਈ ਵਾਰੀ ਕਬੋਲ ਬੋਲਦਾ, ਭੈੜੇ ਸ਼ਬਦ ਅਪ ਸ਼ਬਦ ਕਹਿੰਦਾ, ਪਰ ਮੰਗਤਾ ਕਦੀ ਵੀ ਉਸ ਦੀ ਗਾਲ ਦਾ ਉੱਤਰ ਨਹੀਂ ਦਿੰਦਾ, ਕਦੀ ਉਸਦੇ ਕਬੋਲ ਦਾ ਉੱਤਰ ਨਹੀਂ ਦਿੰਦਾ। ਉਹ ਬੋਲੀ ਜਾਂਦਾ, ਮੰਗੀ ਜਾਂਦਾ, ਕਈ ਵਾਰੀ ਬੋਵੇ ਅੱਗੇ ਬੈਠ ਜਾਂਦਾ। ਮੈਂ ਬੇਨਤੀ ਕਰਨ ਲੱਗਾ, ਆਪ ਤਿਆਗ। ਫਿਰ ਮਾਲਕ ਤਰਸ ਖਾ ਕੇ ਕਹਿੰਦਾ, ਯਾਰ ਇੰਨਾ ਢੀਠ ਬੰਦਾ, ਇਹ ਖੇਲਦਾ ਹੀ ਨਹੀਂ ਪਿਆ। ਸੱਚੀ ਮੁੱਚੀ ਢੀਠਤਾ ਤੋਂ ਬਿਨਾਂ ਗੁਰੂ ਕੋਲੋਂ ਮਿਲਦਾ ਵੀ ਕੁਛ ਨਹੀਂ।
ਮਹਾਰਾਜ ਨੇ ਬਾਣੀ 'ਚ ਕਿਹਾ ਢੀਠ ਹੋਏ ਮਾਂਗੂ, ਇਹ ਸ਼ਬਦ ਵਰਤੇ ਨੇ ਢੀਠ ਹੋ ਕੇ। ਜਦੋਂ ਢੀਠ ਹੋ ਕੇ ਮੰਗਦਾ ਹੈ ਉਸ ਵਕਤ ਮਾਲਕ ਉਹਦੀ ਝੋਲੀ 'ਚ ਖੈਰ ਪਾ ਦਿੰਦਾ ਹੈ। ਅਤੇ ਭਾਈ ਜੀ ਕਹਿੰਦੇ ਆ, ਗੁਰਦਾਸ ਸਾਹਿਬ ਕਹਿੰਦੇ ਨੇ, ਭਾਈ ਸਿੱਖਾਂ ਆ ਮੰਗਤਾ ਜਿਵੇਂ ਆਪਣੀ ਸਾਰੀ ਕੌਮੇ ਨੂੰ ਚੱਕਣਾ ਚੂਰ ਕਰਕੇ ਮਾਲਕ ਦੇ ਬੂਹੇ ਅੱਗੇ ਖਲੋ ਕੇ ਕਬੋਲ ਬੋਲ ਸਭ ਕੁਝ ਸੁਣੀ ਜਾਂਦਾ, ਪਰ ਮੰਗਣੋਂ ਨਹੀਂ ਹਟਦਾ। ਬਸ ਜਿਹੜਾ ਆਪਣੇ ਆਪ ਨੂੰ ਤਿਆਗ ਦਿੰਦਾ ਉਹ ਮੰਗਦੇ ਦੀ ਤਰ੍ਹਾਂ ਗੁਰੂ ਦੇ ਦਰ 'ਤੇ ਬਹਿ ਜਾਂਦਾ, ਕਬੋਲ ਵੀ ਸਹਾਰਦਾ, ਸ਼ਬਦ ਵੀ ਸਹਾਰਦਾ, ਠੋਕਰਾਂ ਵੀ ਸਹਾਰਦਾ, ਢੀਠ ਬਣ ਕੇ ਬੈਠੇ ਦੀ ਝੋਲੀ ਵਿੱਚ ਖੈਰ ਜ਼ਰੂਰ ਪੈ ਜਾਂਦੀ ਹੈ। ਪਹਿਲੀ ਗੱਲ, ਮੰਗਤੇ ਨੇ ਆਪਣਾ ਤਿਆਗਿਆ। ਦੂਸਰੀ, ਭਾਈ ਸਾਹਿਬ ਨੇ ਜਿਹੜੀ ਉਦਾਹਰਨ ਲਈ ਉਹ ਕੁੱਤੇ ਦੀ ਲਈ ਹੈ। ਕੱਲ੍ਹ ਵੀ ਸੁਬਹਾ ਸ਼ਾਇਦ ਕਿਹਾ, ਕੱਲ੍ਹ ਕੀਤੀ ਸੀ ਬੇਨਤੀ, ਹਮ ਭੀਖ ਕਿ ਭੇਖਾਰੀ ਤੇਰੇ, ਨਾਨਕ ਜਾਚਕ ਦਰ ਤੇਰਾ, ਪ੍ਰਭ ਤੁਧ ਨੂੰ ਮੰਗੈ ਦਾਨ। ਹਜ਼ੂਰ ਨੇ ਦੂਸਰਾ ਉਦਾਹਰਨ ਦਿੱਤਾ ਮੈਂ ਮਰਨ ਦਾ ਕੂਕਰ ਦਾ, ਕਿ ਕੁੱਤਾ ਉਹਦੀ ਕਿਵੇਂ ਮੈਂ ਮਰੀ ਹੈ, ਮਾਲਕ ਦੇ ਬੂਹੇ 'ਤੇ ਬੈਠਾ ਹੈ। ਕਈ ਵਾਰੀ ਮਾਲਕ ਆਪਣੇ ਕੁੱਤੇ ਨੂੰ ਪੈਰਾਂ ਦੇ ਠੁੱਡੇ ਮਾਰਦਾ, ਪਰ ਕੁੱਤਾ ਉਹਦੇ ਠੁੱਡਿਆਂ ਨੂੰ ਜਰ ਕੇ ਉਹਦਾ ਪੈਰ ਚੁੰਮੀ ਜਾਂਦਾ। ਕਈ ਵਾਰੀ ਉਹ ਠੁੱਡੇ ਮਾਰ ਕੇ ਬਾਹਰ ਕੱਢ ਦਿੰਦਾ। ਅਤੇ ਮੈਂ ਇੱਕ ਵਾਰ ਅਰਜ਼ ਕੀਤੀ, ਜਿਹੜਾ ਪਾਲਤੂ ਕੁੱਤਾ ਹੈ ਭਾਵੇਂ ਉਹ ਭੁੱਖਾ ਮਰ ਜਾਏਗਾ ਪਰ ਗੁਆਂਢੀ ਦੇ ਬੂਹੇ ਅੱਗੇ ਨਹੀਂ ਜਾਂਦਾ, ਮਾਲਕ ਦੇ ਗੇਟ ਅੱਗੇ ਬੈਠਾ ਇੰਤਜ਼ਾਰ ਕਰਦਾ। ਅਤੇ ਜਦੋਂ ਬੂਹਾ ਖੁੱਲ੍ਹਦਾ ਇੱਕੋ ਦਮ ਮਾਲਕ ਦੇ ਪੈਰ ਚੁੰਮਣ ਲੱਗ ਪੈਂਦਾ ਪੂੰਛ ਹਿਲਾ ਕੇ। ਭਾਈ ਸਾਹਿਬ ਕਹਿੰਦੇ ਆ, ਕਿੰਨੀ ਕੁ ਇਹਦੀ ਮੈਂ ਮਰੀ ਹੋਵੇਗੀ, ਵੀ ਹੈ ਤਾਂ ਜਾਨਵਰ ਹੀ ਨਾ। ਆਪਣੇ ਮਾਲਕ ਦੀਆਂ ਠੁੱਡੇ ਖਾ ਕੇ ਵੀ ਮਾਲਕ ਦੇ ਬੂਹੇ ਤੋਂ ਉੱਠਦਾ ਹੀ ਨਹੀਂ ਪਿਆ, ਉੱਥੇ ਬੈਠਾ ਹੈ। ਅਤੇ ਮਾਲਕ ਦੀਆਂ ਅੱਖਾਂ ਭਰ ਆਉਂਦੀਆਂ ਉਸ ਕੂਕਰ ਨੂੰ ਦੇਖ ਕੇ, ਇੱਕੋ ਦਮ ਸੱਚੀ ਮੁੱਚੀ ਉਹਨੂੰ ਪਿਆਰ ਕਰਕੇ ਦਰਵਾਜ਼ਾ ਖੋਲ੍ਹ ਕੇ ਆਪਣੇ ਘਰ ਵਿੱਚ ਵਾੜ ਲੈਂਦਾ ਹੈ। ਉਂਝ ਵੈਸੇ ਆਪਾਂ ਤਿਆਗਣ ਦੀਆਂ ਇਹ ਉਦਾਹਰਨਾਂ, ਕੱਲ੍ਹ ਇੱਥੇ ਕਥਾ ਸੀ ਰੋਕ ਕੇ ਸਮਾਪਤੀ ਕੀਤੀ ਸੀ, ਟਾਈਮ ਹੋ ਗਿਆ ਸੀ ਉਦੋਂ। ਮੈਂ ਇੱਥੇ ਇੱਕ ਬੇਨਤੀ ਕੀਤੀ ਸੀ, ਸਵਾਮੀ ਕੋ ਗ੍ਰਿਉ ਜਿਉਂ ਸਦਾ, ਸਵਾਮ ਤਜਤ ਨੀ ਨਿਤ, ਨਾਨਕ ਇਹ ਵਿਦ ਖਰ ਭਜੋ, ਇੱਕ ਮਨ ਹੋਏ ਇੱਕ ਚਿੱਤ। ਕਬੀਰ ਸਾਹਿਬ ਮਹਾਂਪੁਰਖ, ਉਹਨਾਂ ਨੇ ਆਪਣਾ ਨਾਮ ਵੀ ਆਪੇ ਰੱਖ ਲਿਆ, ਆਮ ਕੁੱਤਾ ਸ਼ਬਦ ਨਹੀਂ ਵਰਤਿਆ, ਉਹਨਾਂ 'ਤੇ ਆਪਣਾ ਨਾਮ ਮੋਤੀ ਰੱਖ ਲਿਆ। ਅਤੇ ਗੁਰੂ ਗ੍ਰੰਥ ਸਾਹਿਬ ਵਿੱਚ ਉਹਨਾਂ ਦਾ ਪਵਿੱਤਰ ਸ਼ਲੋਕ ਹੈ, ਕਬੀਰ ਕੂਕਰ ਰਾਮ ਕੋ ਮੁਤੀਆ, ਮੇਰਾ ਨਾਮ ਮੋਤੀ ਹੈ, ਮੁਤੀਆ ਮੇਰੋ ਨਾਂ, ਗਲੇ ਖਮਾਰੇ ਜੇਵਰੀ ਜੇ ਖਿੱਚੈ ਤੈ ਜਾਉ, ਜਿੱਧਰ ਤੂੰ ਖਿੱਚੇਗਾ ਮੈਂ ਉੱਧਰ ਜਾਵਾਂਗਾ। ਮਹਾਰਾਜ ਕਹਿੰਦੇ, ਕੂਕਰ ਵੀ ਸਿਦਕ ਨਾਲ ਬੈਠ ਜਾਂਦਾ ਅਤੇ ਸੱਚਮੁੱਚ ਜਿਹੜਾ ਮੁਰੀਦ ਹੈ ਉਹ ਕੁੱਤੇ ਦੀ ਤਰ੍ਹਾਂ ਆਪਣਾ ਆਪ ਮਾਰ ਕੇ ਮਾਲਕ ਦੇ ਬੂਹੇ ਅੱਗੇ ਬਹਿੰਦਾ। ਇਹਨੂੰ ਨੀਵੇਂ ਪੱਧਰ ਦੀ ਉਦਾਹਰਨ ਨਾ ਲੈਣਾ। ਮਹਾਰਾਜ ਨੇ ਕਿਹਾ, ਹਮ ਕੂਕਰ ਤੇਰੇ ਦਰਬਾਰ, ਭੌਂਕੈ ਆਗੈ ਬਦਨ ਪਛਾੜ। ਗੁਰੂ ਨਾਨਕ ਸਾਹਿਬ ਦੇ ਬਚਨ ਨੇ, ਏਤੇ ਕੂਕਰ ਹੋਂ ਬੇਗਾਨਾ, ਭੌਂਕਾਂ ਇਸ ਤਨ ਤਾਈਂ, ਇਹਦੇ ਅਰਥ ਹੋਰ ਨੇ। ਹੈ ਤਾਂ ਵੀ ਸਮਰਪਣ ਹੀ ਨਾ ਜੀ, ਪਰ ਇਸ ਵਿੱਚ ਹਉਮੇ ਦਾ ਜੇ ਸਿਮਰਨ ਹੈ, ਇੱਕ ਸ਼ਬਦ ਵਰਤਿਆ ਭੌਂਕੈ ਆਗੈ ਬਦਨ ਪਸਾਰ, ਪਰ ਇਹਦੇ ਵੀ ਸ਼ਬਦ ਵਰਤਿਆ ਭੌਂਕਾਂ ਇਸ ਤਨ ਤਾਈਂ। ਫਰਕ ਹੈ ਦੋਨਾਂ 'ਚ, ਇਹ ਫਰਕ ਇਹ ਵੇ, ਪਹਿਲਾਂ ਸੀ ਮੈਂ ਤੇਰੇ ਬੂਹੇ ਅੱਗੇ ਖਲੋ ਕੇ ਤੇਰੀ ਖਾਤਰ ਭੌਂਕਣਾ, ਤੇਰੇ ਬੂਹੇ 'ਤੇ ਪੁਕਾਰ ਰਿਹਾ, ਅਤੇ ਦੂਜੇ ਵਿੱਚ ਕਹਿੰਦੇ ਨੇ ਭੌਂਕਾਂ ਇਸ ਤਨ ਤਾਈਂ, ਇਹਦਾ ਅਰਥ ਹੋ ਗਿਆ ਮੈਂ ਆਪਣੇ ਤਨ ਲਈ ਭੌਂਕਣਾ ਹਾਂ। ਇਹਦਾ ਮਤਲਬ ਕੀ ਹੈ? ਇੱਥੇ ਸਤਿਗੁਰੂ ਨੇ ਸਿਮਰਨ ਦੀ ਸ਼ੁਭ ਗੁਣ ਦੀ ਖੌਮੇ ਨੂੰ ਵੀ ਜੜੋਂ ਪੱਟ ਕੇ ਰੱਖ ਦਿੱਤਾ। ਇਹਦੇ ਅਰਥ ਬੜੇ ਸੋਹਣੇ ਕੀਤੇ ਪ੍ਰੋਫੈਸਰ ਸਾਹਿਬ ਸਿੰਘ ਹੋਣਾ ਨੇ। ਉਹ ਕਹਿੰਦੇ, ਜਦੋਂ ਕਿਤੇ ਆਮ ਕੁੱਤਾ ਦੂਸਰੇ ਪਾਸੇ ਜਾਂਦਾ, ਚਲੋ ਮੈਂ ਸਾਰੀਆਂ ਬਾਣੀ 'ਚ ਉਦਾਹਰਣਾਂ ਲੈ ਰਿਹਾ ਇਸ ਕਰਕੇ ਕਿ ਆਪ ਤਿਆਗ ਕੀ ਹੈ। ਉਹਨੂੰ ਉਸ ਮਹੱਲੇ ਦੇ ਕੁੱਤੇ ਇਕੱਠੇ ਹੋ ਕੇ ਭੌਂਕਣ ਲੱਗ ਪੈਂਦੇ ਆ, ਉਹ ਵਿਚਾਰਾ ਮੁਕਾਬਲਾ ਨਹੀਂ ਕਰ ਸਕਦਾ, ਫਿਰ ਉਹ ਕਰਦਾ ਕੀ? ਭੌਂਕਦਾ ਉਹ ਵੀ ਇਹ ਅੱਗੋਂ ਪੈਣ ਦਾ ਯਤਨ ਕਰਦਾ। ਉੱਥੇ ਮਹਾਰਾਜ ਕਹਿੰਦੇ ਨੇ, ਇਹ ਬਗਾਨਾ ਦੇਸ਼ ਹੈ, ਬਗਾਨੀ ਜੂ ਹੈ, ਬਗਾਨਾ ਪਿੰਡ ਹੈ, ਅਤੇ ਸੱਚੀ ਮੁੱਚੀ ਉਹ ਕੁੱਤੇ ਮੈਨੂੰ ਵੱਢਣ ਆ ਗਏ ਨੇ, ਆਹ ਵਿਸ਼ੇ ਵਾਸ਼ਨਾ ਰੂਪੀ ਕੁੱਤੇ। ਇਹਨੂੰ ਮਹਾਰਾਜ ਨੇ ਕਿਹਾ, ਏਕ ਸਵਾਨ ਦੋਏ ਸਵਾਨੀ ਨਾਲ ਭਲਕੇ ਭੌਂਕੈ ਸਦਾ ਬਿਆਲ। ਕਹਿੰਦੇ ਬਗਾਨਾ ਪਿੰਡ ਹੈ, ਕੁੱਤੇ ਮੈਨੂੰ ਇਕੱਠੇ ਹੋ ਕੇ ਵਾਸ਼ਨਾ ਲਈ ਭੌਂਕਦੇ, ਵਾਸ਼ਨਾ ਰੂਪੀ ਕੁੱਤੇ ਭੌਂਕਦੇ ਆ, ਪਰ ਕਹਿੰਦੇ ਨੇ ਜੇ ਮੈਂ ਉਹਨਾਂ ਦਾ ਮੁਕਾਬਲਾ ਕਰਨ ਲਈ ਭੌਂਕ ਰਿਹਾ
ਤੇ ਮੈਂ ਤੇਰੇ ਤੇ ਕੀ ਅਹਿਸਾਨ ਕਰ ਰਿਹਾ, ਮੈਂ ਤਾਂ ਆਪਣੇ ਆਪ ਨੂੰ ਬਚਾਉਣ ਲਈ ਭੌਂਕ ਰਿਹਾ। ਇਹਦਾ ਮਤਲਬ ਜੇ ਮੈਂ ਅੰਮ੍ਰਿਤ ਵੇਲੇ ਉੱਠ ਕੇ ਕੂਕ ਕੂਕ ਕੇ ਤੇਰਾ ਨਾਮ ਜਪਣਾ, ਤੇਰੇ 'ਤੇ ਅਹਿਸਾਨ ਨਹੀਂ ਕਰਦਾ, ਮੈਂ ਇਸ ਕਰਕੇ ਕੁੱਤੇ ਦੀ ਤਰ੍ਹਾਂ ਭੌਂਕਣਾ, ਮੈਨੂੰ ਵਾਸ਼ਨਾ ਦੇ ਕੁੱਤੇ ਨਾ ਕਿਤੇ ਵੱਢ ਜਾਣ। ਇੱਥੇ ਅਰਥ ਹੋਰ ਨੇ, ਇੱਥੇ ਕੂਕਰ ਹਉਂ ਬੇਗਾਨਾ, ਮੈਂ ਇਸ ਵਿੱਚ ਬੇਗਾਨਾ ਹਾਂ, ਭੌਂਕਾਂ ਇਸ ਤਨ ਤਾਂ ਹੀ, ਆਪਣੇ ਤਨ ਲਈ ਤਾਂ ਹੀ, ਤਾਂ ਹੀ ਦਾ ਅਰਥ ਲਈ, ਮੈਂ ਆਪਣੇ ਤਨ ਲਈ ਭੌਂਕ ਰਿਹਾ ਹਾਂ। ਪਰ ਇੱਕ ਭਰੋਸਾ ਜ਼ਰੂਰ ਹੈ, ਭਗਤ ਹੀਣ ਨਾਨਕ ਜੇ ਹੋਏਗਾ ਤਾਂ ਖਸਮੈ ਨਾਉ ਨਾ ਜਾਈ। ਮੈਂ ਭਗਤੀ ਤੋਂ ਹੀਣਾ ਖਾਲੀ ਹੋ ਸਕਣਾ, ਪਰ ਮੇਰਾ ਖਸਮ ਤੂੰ ਹੈ। ਦੇਖੋ ਆਪਾ ਸਮਰਪਿਤ ਲਈ ਇਹ ਇੱਕ ਬਚਨ ਭਾਈ ਨੰਦ ਲਾਲ ਸਾਹਿਬ ਜਿਹੜਾ ਪੜ੍ਹਨੇ ਆਪਾਂ, ਲਾਲ ਸਗ ਏ ਲਾਲ ਸਗੇ ਗੁਲਾਮ ਏ ਗੁਰ ਗੋਬਿੰਦ ਸਿੰਘ, ਪਰ ਉਂਝ ਅੰਮ੍ਰਿਤ ਕੀਰਤਨ ਜੀ ਲਿਖਿਆ ਲਾਲ ਸਗੇ ਗੁਲਾਮ ਗੁਰੂ ਗੋਬਿੰਦ ਸਿੰਘ, ਫਾਰਸੀ ਜਦੋਂ ਲਿਖਦੇ ਆ ਉਦੋਂ ਗੁਲਾਮ ਏ ਗੁਰੂ ਗੋਬਿੰਦ ਸਿੰਘ ਲਿਖਦੇ। ਖੈਰ ਚਲੋ ਆਪਾਂ ਸਿੱਧੇ ਜਿਹੇ ਸ਼ਬਦ ਲੈ ਲਈਏ। ਕੱਲ੍ਹ ਵੀ ਭਾਈ ਸਾਹਿਬ ਜੀ ਭਾਈ ਨੰਦ ਲਾਲ ਸਾਹਿਬ ਦਾ ਜ਼ਿਕਰ ਚੱਲਿਆ ਕਵੀ ਦਰਬਾਰ ਵਿੱਚ, ਕਪੂਰ ਫੈਮਿਲੀ ਵੱਲੋਂ ਜੇ ਪ੍ਰੋਗਰਾਮ ਸੀ, ਅਤੇ ਭਾਈ ਸਾਹਿਬ ਜੀ ਦੀ ਅੰਸ਼ ਬੰਸ਼ ਵਿੱਚੋਂ ਸਨ ਜਿਹੜੇ ਬੋਲ ਰਹੇ ਸਨ। ਅਤੇ ਮੈਂ ਕੱਲ੍ਹ ਵੀ ਮਨ 'ਚ ਆਇਆ ਵੀ ਐਡਾ ਵੱਡਾ ਵਿਦਵਾਨ, ਸੱਚਮੁੱਚ ਉਹਨਾਂ ਦੇ ਬਰਾਬਰ ਕੋਈ ਵਿਦਵਾਨ ਨਹੀਂ। ਅਤੇ ਇਹ ਹੀ ਕਾਰਨ ਕਿ ਸਿੱਖਾਂ ਵਿੱਚ ਵਿਦਵਾਨ ਬਹੁਤ ਹੋਏ, ਕਵੀ ਬਹੁਤ ਹੋਏ, ਵਾਰਤਾਕਾਰ ਲਿਖਣ ਵਾਲੇ ਸਾਖੀਆਂ ਵਾਲੇ ਬਹੁਤ ਹੋਏ, ਸਿਰਫ ਦੋ ਵਿਦਵਾਨ ਨੇ ਜਿਨ੍ਹਾਂ ਦੀ ਬਾਣੀ ਹਰਿਮੰਦਰ ਸਾਹਿਬ ਵਿੱਚ ਗਾਈ ਜਾਂਦੀ ਹੈ, ਇੱਕ ਭਾਈ ਗੁਰਦਾਸ ਜੀ, ਦੂਜੇ ਭਾਈ ਨੰਦ ਲਾਲ ਜੀ। ਈਵਨ ਕਿ ਜਿਹੜਾ ਵਾਹੋ ਵਾਹੋ ਗੋਬਿੰਦ ਸਿੰਘ ਹਰਿਮੰਦਰ ਸਾਹਿਬ ਨਹੀਂ ਗਾਇਆ ਜਾਂਦਾ, ਖਾਲਸਾ ਮੇਰੋ ਰੂਪ ਹੈ ਖਾਸ ਇਹ ਵੀ ਹਰਿਮੰਦਰ ਸਾਹਿਬ ਨਹੀਂ ਗਾਇਆ ਜਾਂਦਾ, ਭਾਈ ਗੁਰਦਾਸ ਸਾਹਿਬ ਭਾਈ ਨੰਦ ਲਾਲ ਜੀ ਨੂੰ ਗਾਇਆ ਜਾਂਦਾ ਹੈ। ਭਾਈ ਨੰਦ ਲਾਲ ਸਾਹਿਬ ਇਕੱਲੇ ਸ਼ਾਇਰ ਨਹੀਂ, ਇਕੱਲੇ ਕਵੀ ਨਹੀਂ, ਗੁਰੂ ਗੋਬਿੰਦ ਸਿੰਘ ਜੀ ਦੀ ਇੰਨੀ ਬਖਸ਼ਿਸ਼ ਦੇ ਪਾਤਰ, ਅਤੇ ਗੁਰੂ ਗੋਬਿੰਦ ਸਿੰਘ ਜੀ ਦੀ ਉਮਰ ਤੋਂ ਵੀ ਵੱਡੇ, ਭਾਈ ਨੰਦ ਲਾਲ ਦੇ ਬੱਚੇ ਤਾਂ ਗੁਰੂ ਗੋਬਿੰਦ ਸਿੰਘ ਦੀ ਉਮਰ ਜਿੰਨੇ ਨੇ, ਐਡਾ ਵੱਡਾ ਵਿਦਵਾਨ ਉਮਰ ਕਰਕੇ। ਪਰ ਗੁਰੂ ਸਾਹਿਬ ਨੂੰ ਆਪਾਂ ਕਿੰਨਾ ਕੁ ਨਾ ਤਿਆਗ ਦਿੱਤਾ, ਅਤੇ ਸਭ ਤੋਂ ਵੱਡੀ ਮੈਨੂੰ ਬਖਸ਼ ਦਿਆ ਜੇ, ਜਿੰਨੀ ਵੱਡੀ ਬਿਮਾਰੀ ਹਉਮੈ ਦੀ ਗਿਆਨ ਦੀ ਹੈ ਨਾ, ਧਨ ਦੀ ਬਿਮਾਰੀ ਕੱਟੀ ਜਾ ਸਕਦੀ ਜੇ ਹਉਮੈ ਦੀ। ਯਾਦ ਰੱਖਿਓ, ਕਿਸੇ ਹੋਰ ਗੁਣ ਦੀ ਬਿਮਾਰੀ ਜਿਹੜੀ ਹਉਮੈ ਦੀ ਪੱਟੀ ਜਾ ਸਕਦੀ ਹੈ, ਪਰ ਗਿਆਨ ਦੀ ਬਿਮਾਰੀ ਇੰਨੀ ਹੰਕਾਰ ਦੀ ਭੈੜੀ ਹੈ ਜੀ, ਇਹ ਛੇਤੀ ਕਿਤਿਆਂ ਅੰਦਰ ਝੁਕਣੀ ਨਹੀਂ ਜਾਂਦੀ। ਇਹ ਨਾਮ ਵਾਲੇ ਅੱਗੇ ਵੀ ਤਰਕ ਕਰਕੇ ਕਹਿੰਦੀ ਹੈ ਕੀ ਤੁਕਾਂ ਬੋਲੀ ਜਾਂਦੇ ਨੇ, ਅਤੇ ਸਮਝ ਹੀ ਕੋਈ ਨਹੀਂ। ਹਾਲਾਂਕਿ ਉਹਦੀ ਬੰਦਗੀ ਸਿਮਰਨ ਹੁੰਦਾ ਹੈ। ਮੈਂ ਬੇਨਤੀ ਕਰਾਂਗਾ, ਐਡਾ ਵੱਡਾ ਵਿਦਵਾਨ, ਅਤੇ ਮੇਰਾ ਖਿਆਲ, ਮੈਂ ਉਂਝ ਨਹੀਂ ਕੁਛ ਕਹਿ ਰਿਹਾ ਕਿ ਭਾਈ ਸਾਹਿਬ ਭਾਈ ਨੰਦ ਲਾਲ ਅਤੇ ਗੁਰੂ ਗੋਬਿੰਦ ਸਿੰਘ, ਗੁਰੂ ਗੋਬਿੰਦ ਸਿੰਘ ਜੀ ਜ਼ਫਰਨਾਮਾ ਰਚਨਾ ਭਾਈ ਸਾਹਿਬ ਨੇ ਸੁਣਾਈ ਕੋਣੀ ਹੈ ਵੀ ਫਾਰਸੀ ਹੈ। ਭਾਈ ਨੰਦ ਲਾਲ ਸਾਹਿਬ ਤੋਂ ਲੈ ਕੇ ਆ 2018 ਤੱਕ ਸਿੱਖਾਂ ਵਿੱਚ ਉਹਦੇ ਮੁਕਾਬਲੇ ਦਾ ਫਾਰਸੀ ਦਾ ਕੋਈ ਵਿਦਵਾਨ ਨਹੀਂ ਹੋਇਆ। ਜੇ ਕੋਈ ਹੋਇਆ ਤਾਂ ਜ਼ਰੂਰ ਦੱਸਿਓ, ਕੋਈ ਉਸਦੇ ਮੁਕਾਬਲੇ ਦਾ ਹੈ? ਸਵਾਲ ਹੀ ਨਹੀਂ ਪੈਦਾ ਹੁੰਦਾ। ਮੈਂ ਇੱਕ ਵਾਰ ਕਿਹਾ ਐਡਾ ਵੱਡਾ ਵਿਦਵਾਨ ਕਿ ਬਹਾਦਰ ਸ਼ਾਹ ਨੂੰ ਕੁਰਾਨ ਦੇ ਆਇਤ ਦੇ ਅਰਥੋਂ ਦੱਸ ਰਿਹਾ, ਅਤੇ ਆਪਾਂ ਇੰਨਾ ਕੁ ਤਿਆਗਿਆ, ਆਪਣੀ ਖੌਮੇ ਇੰਨੀ ਕੁ ਤਿਆਗੀ, ਉਹਦੇ ਵਰਗਾ ਵਿਦਵਾਨ ਕੋਈ ਨਹੀਂ, ਅਤੇ ਸਾਰਾ ਦਿਨ ਲੰਗਰ ਦੇ ਭਾਂਡਿਆਂ 'ਚ ਖਲੋਤਾ ਭਾਂਡੇ ਮਾਂਜੀ ਜਾਂਦਾ, ਚੁੱਲ੍ਹੇ ਅੱਗੇ ਖਲੋਤਾ ਲੱਕੜਾਂ ਡਾਹੀ ਜਾਂਦਾ, ਇਹਦਾ ਮਤਲਬ ਇੰਨਾ ਕੁ ਆਪਾਂ ਤਿਆਗ ਦਿੱਤਾ, ਉਮਰ ਕਰਕੇ ਵੀ ਵੱਡਾ, ਵਿਧਤਾ ਵੀ ਬਹੁਤ, ਆਪਣੀ ਖੌਮੇ ਨੂੰ ਮਸਲ ਕੇ ਰੱਖ ਦਿੱਤਾ। ਗੁਰੂ ਗੋਬਿੰਦ ਸਿੰਘ ਜੀ ਲਈ ਉਹ ਸ਼ਬਦ ਕੀ ਵਰਤਦੇ ਨੇ, ਉਹ ਕਹਿੰਦੇ ਨੇ ਲਾਲ ਸਗੇ ਗੁਲਾਮ ਗੁਰੂ ਗੋਬਿੰਦ ਸਿੰਘ। ਸਗ ਦਾ ਅਰਥ ਆਪ ਜਾਣਦੇ ਹੋ ਫਾਰਸੀ 'ਚ ਕੁੱਤਾ, ਗੁਲਾਮ ਦਾ ਅਰਥ ਆਪ ਜਾਣਦੇ ਹੋ ਸਮਰਪਣ ਹੋਇਆ, ਅਤੇ ਲਾਲ ਦਾ ਲਫ਼ਜ਼ੀ ਅਰਥ ਕਰਾਂਗੇ ਭਾਈ ਨੰਦ ਲਾਲ ਜੀ। ਭਾਈ ਨੰਦ ਲਾਲ ਜੀ ਬਚਨ ਕਰਦੇ ਆ, ਗੁਰੂ ਗੋਬਿੰਦ ਸਿੰਘ ਜੀ, ਮੈਂ ਆਪ ਜੀ ਦੇ ਦਰ ਦਾ ਕੁੱਤਾ ਹਾਂ, ਲਾਲ ਸਗੇ ਗੁਲਾਮ ਗੁਰੂ ਗੋਬਿੰਦ ਸਿੰਘ, ਦਾਗ ਦਾਰੇ ਨਾਮ ਗੁਰੂ ਗੋਬਿੰਦ ਸਿੰਘ। ਗੁਰੂ ਗੋਬਿੰਦ ਸਿੰਘ ਮੇਰੇ ਮੱਥੇ 'ਤੇ, ਜਾਂ ਇਉਂ ਸ਼ਬਦ ਵਰਤੋਂ ਮੇਰੇ ਗਲੇ 'ਚ। ਦਾਗ ਦਾ ਲਫ਼ਜ਼ੀ ਅਰਥ ਵੈਸੇ ਕਲੰਕ ਵੀ ਹੁੰਦਾ, ਅਤੇ ਦਾਗ ਦਾ ਅਰਥ ਨਿਸ਼ਾਨੀ ਵੀ ਹੁੰਦਾ ਹੈ। ਹੁਣੇ ਭਾਈ ਸਾਹਿਬ ਪੜ੍ਹ ਕੇ ਗਏ, ਦਾਗ ਦੋਸ਼ ਮੂੰਹ ਚੱਲਿਆ ਲਾਏ, ਉਹ ਦਾਗ ਦੋਸ਼ ਕਹਿ, ਇਹ ਦਾਗ ਬਖਸ਼ਿਸ਼ ਕਹਿ। ਦਾਗੇ ਹੋਏ ਸੋ ਰਣ ਮਹਿਜੂਜੈ, ਬਿਨ ਦਾਗੈ ਭਗ ਜਾਈ। ਉੱਥੇ ਦਾਗ ਕਲੰਕ ਨਹੀਂ, ਉੱਥੇ ਦਾਗ ਦਰ 'ਤੇ ਬਖਸ਼ਿਸ਼। ਭਾਈ ਸਾਹਿਬ ਕਹਿੰਦੇ ਨੇ ਦਾਗਦਾਰੇ ਨਾਮ ਗੁਰੂ ਗੋਬਿੰਦ ਸਿੰਘ, ਮੇਰੇ ਮੱਥੇ 'ਤੇ ਜਿਹੜਾ ਨਿਸ਼ਾਨ ਦਾਗ ਹੈ,
ਇਹ ਗੁਰੂ ਗੋਬਿੰਦ ਸਿੰਘ ਤੁਹਾਡੀ ਬਖਸ਼ਿਸ਼ ਦੇ ਜਿਵੇਂ ਕੁੱਤੇ ਦੀ ਪਹਿਚਾਣ ਹੁੰਦੀ ਹੈ ਪਹਿਲਾਂ ਵੀ ਸੀ ਚਲੋ ਇੱਥੇ ਤਾਂ ਨੰਬਰ ਨੇ ਗਲ 'ਚ ਪਟਾ ਪਾਇਆ ਹੋਣਾ ਪਤਾ ਸੀ ਇਹਦਾ ਕੋਈ ਮਾਲਕ ਹੈ ਕਹਿੰਦੇ ਸਤਿਗੁਰੂ ਮੇਰੇ ਮਸਤਕ 'ਤੇ ਤੇਰੀ ਬਖਸ਼ਿਸ਼ ਦੀ ਜਿਹੜੀ ਨਿਸ਼ਾਨੀ ਹੈ ਨਾ ਇਹ ਰੱਬ ਦੀ ਦਰਗਾਹ ਵਿੱਚ ਵੀ ਦੱਸ ਜਾਏਗੀ ਨੰਦ ਲਾਲ ਗੁਰੂ ਗੋਬਿੰਦ ਸਿੰਘ ਦੇ ਦਰ ਦਾ ਕੁੱਤਾ ਹੈ ਇਹ ਮੇਰੀ ਪਹਿਚਾਣ ਹੈ ਲਾਲ ਸਕੇ ਗੁਲਾਮ ਗੁਰੂ ਗੋਬਿੰਦ ਸਿੰਘ ਦਾਗਦਾਰੇ ਨਾਮ ਗੁਰੂ ਗੋਬਿੰਦ ਸਿੰਘ ਅੱਗੇ ਬਚਨ ਕਮੰਤਰੀਨ ਕਮਤਰੀਨ ਇਹਦਾ ਮਤਲਬ ਮੈਂ ਘੱਟ ਖਾਂ ਨੀਵਾਂ ਖਾਂ ਕਮੰਤਰੀਨ ਜ਼ੇ ਸੈਗਾਨ ਬਹੁ ਵਚਨ ਹੋ ਗਿਆ ਸੱਗ ਦਾ ਅਸਲ 'ਚ ਗੁਰੂ ਜੀ ਮੈਂ ਕਹਿ ਬੈਠਾ ਕਿ ਤੇਰੇ ਦਰ ਦਾ ਕੁੱਤਾ ਵਾਂ ਪਰ ਹਕੀਕਤ ਏਵੇ ਮੈਂ ਐਵੇਂ ਗਲਤੀ ਕਰ ਬੈਠਾ ਨਹੀਂ ਤੇਰੇ ਦਰ ਦੇ ਕੁੱਤੇ ਵੀ ਮੇਰੇ ਤੋਂ ਵੱਡੇ ਮੈਂ ਉਹਨਾਂ ਤੋਂ ਵੀ ਨੀਵਾਂ ਹਾਂ ਕਮਤਰੀਨ ਆਖ ਹੈ ਆਪਾਂ ਇਹ ਮਾਂ ਭਾਈ ਸਾਹਿਬ ਐਵੇਂ ਨਹੀਂ ਲਿਖ ਰਿਹਾ ਵੀ ਮਹਾਰਾਜ ਲਈ ਬਟਰਿੰਗ ਕਰ ਰਿਹਾ ਕਮਤਰੀਨ ਚੇ ਸੈਗਾਨ ਏ ਗੁਰੂ ਗੋਬਿੰਦ ਸਿੰਘ ਮੈਂ ਤੇਰੇ ਦਰ 'ਤੇ ਕੁੱਤਿਆਂ ਤੋਂ ਵੀ ਨੀਵਾਂ ਖਾਂ ਰੇਜ਼ਾ ਰਿਜ਼ਕ ਚੀਨੇ ਚੀਨ ਦਰ 'ਤੇ ਚੀਨਣਾ ਪੜਛੋਲਣਾ ਖਵਾਨੇ ਜਿਵੇਂ ਆਪਾਂ ਮੇਜ਼ 'ਤੇ ਬਹਿ ਕੇ ਰੋਟੀ ਨਹੀਂ ਖਾਂਦੇ ਇੱਥੇ ਭਾਈ ਸਾਹਿਬ ਕਹਿੰਦੇ ਆ ਕਿ ਜਿਸ ਕੱਪੜੇ 'ਤੇ ਬੈਠ ਕੇ ਰੋਟੀ ਖਾਧੀ ਜਾਂਦੀ ਹੈ ਅਤੇ ਜਿਹੜੇ ਉੱਥੇ ਭੋਰੇ ਪਏ ਨੇ ਨਿੱਕੇ ਨਿੱਕੇ ਟੁਕੜੇ ਪਏ ਨੇ ਰੋਟੀ ਦੇ ਸੱਚੇ ਪਾਤਸ਼ਾਹ ਤੇਰੇ ਕੁੱਤੇ ਮੇਰੇ ਤੋਂ ਚੰਗੇ ਨੇ ਮੈਂ ਤਾਂ ਤੇਰੇ ਦਰ 'ਤੇ ਪਏ ਹੋਏ ਰੋਟੀ ਦੇ ਟੁਕੜੇ ਚੁਣ ਵਾਲਾ ਹਾਂ ਹੁਣ ਪਿਆਰਿਓ ਇਹ ਸ਼ਬਦਾਵਲੀ ਜੇ ਪਦਵੀ ਕਰਕੇ ਕਹੋ ਜਾਂ ਧਨ ਕਰਕੇ ਕਹੋ ਔਰੰਗਜ਼ੇਬ ਕੀ ਨਹੀਂ ਸੀ ਦੇ ਰਿਹਾ ਦੌਲਤ ਵੀ ਦੇ ਰਿਹਾ ਪਰ ਇੱਥੇ ਆਪਾ ਭਾਵ ਬਿਲਕੁਲ ਸਮਰਪਿਤ ਕਰ ਦਿੱਤਾ ਕਿ ਲਾਲ ਸਾਹੇ ਗੁਲਾਮ ਗੁਰੂ ਗੋਬਿੰਦ ਸਿੰਘ ਦਾਗਦਾਰੇ ਨਾਮ ਗੁਰੂ ਗੋਬਿੰਦ ਸਿੰਘ ਕਮਤਰੀਨ ਚੇ ਸੈਗਾਨ ਏ ਗੁਰੂ ਗੋਬਿੰਦ ਸਿੰਘ ਰੇਜ਼ਾ ਚੀਨੇ ਖਾਨ ਏ ਗੁਰੂ ਗੋਬਿੰਦ ਸਿੰਘ ਮੈਂ ਗੁਰੂ ਗੋਬਿੰਦ ਸਿੰਘ ਜੀ ਦੇ ਦਰ ਦਾ ਕੁੱਕਰ ਹਾਂ ਮਹਾਰਾਜ ਨੇ ਇੱਥੇ ਪਹਿਲਾਂ ਕਿਹਾ ਵੀ ਆਪ ਤਿਆਗ ਆਪਣੀ ਖੌਮੇ ਨੂੰ ਤਿਆਗ ਦੇ ਮੈਂ ਇਹਨੂੰ ਛੱਡ ਦੇ ਭਾਈ ਸਾਹਿਬ ਨੇ ਪਹਿਲਾ ਬਚਨ ਕੀਤਾ ਭਿਖਾਰੀ ਦਾ ਦੂਸਰਾ ਬਚਨ ਕੀਤਾ ਇੱਕ ਕੁੱਕਰ ਦਾ ਤੀਸਰਾ ਬਚਨ ਮੈਂ ਕਈ ਵਾਰੀ ਇਹ ਵੈਸੇ ਸੁਣਾਇਆ ਕਵਿਤ ਤੀਸਰਾ ਬਚਨ ਕੀਤਾ ਪੈਰ ਵਿੱਚ ਪਾਈ ਹੋਈ ਜੁੱਤੀ ਦਾ ਆਪਾਂ ਜੋੜਾ ਪਾ ਕੇ ਬਾਹਰ ਚੱਲਦੇ ਹਾਂ ਸਾਡੇ ਪੈਰਾਂ ਨੂੰ ਪੈਰਾਂ ਦੀਆਂ ਤਲੀਆਂ ਨੂੰ ਜੁੱਤੀ ਸਰਦੀ ਤੋਂ ਗਰਮੀ ਤੋਂ ਪੱਥਰ ਤੋਂ ਕੰਕਰੀਟ ਤੋਂ ਬਰਫ਼ ਤੋਂ ਸਨੋਹ ਤੋਂ ਬਚਾਉਂਦੀ ਪਰ ਆਪਾਂ ਕਾਰਪੈਟ 'ਤੇ ਘਰ ਬੈਡਰੂਮ 'ਚ ਜੁੱਤੀ ਲੈ ਕੇ ਨਹੀਂ ਜਾਂਦੇ ਜੁੱਤੀ ਬਾਹਰ ਪਈ ਹੈ ਬੂਹੇ 'ਤੇ ਆਪਾਂ ਅੰਦਰ ਖਾਂ ਭਾਈ ਸਾਹਿਬ ਕਹਿੰਦੇ ਨੇ ਕਿੰਨਾ ਆਪਣਾ ਆਪ ਤਿਆਗ ਬੈਠੀ ਜੁੱਤੀ ਉਹਨੇ ਕਦੀ ਹੁਣ ਇਹਦਾ ਮਤਲਬ ਅਰਥ ਹੋਰ ਨਹੀਂ ਕਰ ਜਾਣੇ ਵੀ ਜੇ ਕੋਈ ਜੁੱਤੀ ਚੁੱਕ ਕੇ ਲੈ ਜਾਏ ਮੈਂ ਕੱਲ੍ਹ ਵੀ ਕਿਹਾ ਸੀ ਵੀ ਕਈ ਵਾਰੀ ਬੰਦੇ ਇਸ ਤਰ੍ਹਾਂ ਵੀ ਕਰ ਸਕਦੇ ਆ ਇੱਕ ਵਾਰੀ ਬਹੁਤ ਸੋਹਣੀ ਸਬਜ਼ੀ ਮੰਡੀ ਨਾ ਜੀ ਗੁਰਦੁਆਰਾ ਬੜੀ ਪੁਰਾਣੀ ਗੱਲ ਜਿਸ ਬੰਦੇ ਨੁਕਸ ਕਰਨਾ ਬੜੀ ਸੋਹਣੀ ਮੇਰਾ ਖਿਆਲ ਇਹ 90-91 ਦੀ ਗੱਲ ਸੀ ਬੜੀ ਸੋਹਣੀ ਫੋਟੋ ਲਿਆਉਂਦੀ ਇੱਕ ਸੱਜਣ ਸ਼ਰਧਾ ਨਾਲ ਹਰਿਮੰਦਰ ਸਾਹਿਬ ਦੀ ਫੋਟੋ ਲਿਆਉਂਦੀ ਅਤੇ ਜਲ ਬੜਾ ਨਿਰਮਲ ਦਿਸੇ ਪਿਆ ਅਤੇ ਬੜੀ ਸੋਹਣੀ ਫੋਟੋ ਅਤੇ ਉਹ ਮੈਨੇਜਰ ਸਾਹਿਬ ਆਏ ਉਹਨਾਂ ਕਿਹਾ ਜੀ ਮੇਰੀ ਸ਼ਰਧਾ ਮੈਂ ਲਾਉਣੀ ਹੈ ਸਾਰਿਆਂ ਕਿਹਾ ਬਹੁਤ ਚੰਗੀ ਉਹ ਵੇਖਬੂ ਕਹਿੰਦਾ ਲਾਈਟ ਮਾਰੋ ਲਾਈਟ ਮਾਰੀ ਕਹਿੰਦਾ ਮੱਛੀਆਂ ਕੋਈ ਨਹੀਂ ਦਿਸਦੀਆਂ ਪਈਆਂ ਵਿੱਚ ਹੁਣ ਤੁਸੀਂ ਦੇਖੋ ਨਾ ਮੈਂ ਇਹਦਾ ਮਤਲਬ ਇਹ ਨਹੀਂ ਹੁਣ ਜੁੱਤੀ ਦੀ ਉਦਾਹਰਨ ਕਿ ਅਗਲਾ ਕਹੇ ਜੁੱਤੀ ਬਾਹਰੋਂ ਚੁੱਕ ਕੇ ਲੈ ਜਾ ਫਿਰ ਮੈਂ ਇਸ ਕਰਕੇ ਗਿਆ ਵੀ ਉਦਾਹਰਨ ਦਾ ਇੱਕ ਪੱਖ ਹੀ ਲੈਣਾ ਹੁਣ ਉਹ ਜੋੜਾ ਜਿਹੜਾ ਪੈਰਾਂ ਦੀ ਹਿਫਾਜ਼ਤ ਕਰਦਾ ਹਰ ਥਾਂ 'ਤੇ ਚੰਗੇ ਮੰਦੇ ਗੰਦ ਮੰਦ 'ਤੇ ਉਹ ਚੱਲਦਾ ਪਰ ਚੰਗੀ ਥਾਂ 'ਤੇ ਗੁਰਦੁਆਰੇ ਅੰਦਰ ਤਾਂ ਕੋਈ ਲੈ ਕੇ ਨਹੀਂ ਆ ਸਕਦਾ ਬੜੇ ਥਾਂ ਕੋਈ ਲੰਗਰ 'ਚ ਨਹੀਂ ਕੋਈ ਵੜਦਾ ਪਰ ਮੈਂ ਬੇਨਤੀ ਕਰਾਂਗਾ ਉਹ ਜੁੱਤੀ ਇੰਨਾ ਸਮਰਪਣ ਕਰਦੀ ਹੈ ਬੂਹੇ ਅੱਗੇ ਪਈ ਹੈ ਅਤੇ ਉਹਦੀ ਵੀ ਇੱਕ ਭਾਈ ਸਾਹਿਬ ਖਿਆਲ ਦੇ ਰਹੇ ਆ ਕਹਿੰਦੇ ਨੇ ਜੁੱਤੀ ਵੀ ਇੰਨਾ ਆਪਣਾ ਆਪ ਤਿਆਗ ਗਈ ਕਹਿੰਦੀ ਤਾਂ ਕੀ ਹੋਇਆ ਦੁੱਖ ਵਿੱਚ ਪੱਥਰਾਂ ਵਿੱਚ ਕੰਡਿਆਂ ਵਿੱਚ ਪਾਣੀ ਵਿੱਚ ਤੂੰ ਮੈਨੂੰ ਲਈ ਫਿਰੇ ਘਰ ਨਹੀਂ ਲੈ ਕੇ ਜਾਂਦਾ ਮੈਂ ਬੂਹੇ ਅੱਗੇ ਬੈਠੀ ਰਹਾਂਗੀ ਮੈਨੂੰ ਭਰੋਸਾ ਹੈ ਜਦੋਂ ਬਾਹਰ ਨਿਕਲੇਗਾ ਤੇਰੇ ਚਰਨ ਮੇਰੇ ਵਿੱਚ ਹੀ ਪਹਿਲਾਂ ਪ੍ਰਵੇਸ਼ ਕਰਨਗੇ ਭਾਈ ਸਾਹਿਬ ਨੇ ਤਿੰਨ ਬਚਨ ਕਹਿ ਆਵਤ ਹੈ ਭੀਖ ਜਾ ਕੇ ਮੰਗਣ ਭਿਖਾਰੀ ਦੀਨ ਦੇਖਤ ਅਧੀਨੈ ਨਿਰਾਸੋ ਨਾ ਬਿਡਾਰ ਹੈ ਬੈਠਤ ਹੈ ਜਾ ਕੇ ਦੁਆਰ ਆਸਾ ਕੈ ਬਿਡਾਰ ਸਵਾਨ ਅੰਤ ਕਰੁਣਾ ਕੈ ਤੋਰ ਟੂਕ ਤਾਏ ਡਾਰ ਹੈ ਪਾਇਨ ਕੀ ਪਨ ਕੀ ਰਹਿਤ ਪਰ ਹਰੀ ਭਰੀ ਤਾਹੂ ਕਾਹੂ ਕਾਜ ਉੱਠ ਚਲਤ ਸੰਭਾਰ ਹੈ ਛਾੜ ਹੰਕਾਰ ਆਪ ਤਿਆਗ ਸ਼ਰਨੀ ਪਵਾਂ ਮਹਾਰਾਜ ਕਹਿੰਦੇ ਛਾੜ ਹੰਕਾਰ ਛਾਰ ਹੋਏ ਗੁਰਮਾਰਗ ਮੈਂ ਆਪਣੀ ਖੌਮੇ ਨੂੰ ਤਿਆਗ ਕੇ ਗੁਰੂ ਦੇ ਰਾਹ ਦੇ ਚਰਨਾਂ ਦੀ ਧੂੜ ਬਣ ਜਾ ਮਨਾ ਆਪ ਤਿਆਗ ਸ਼ਰਨੀ ਪਵਾਂ ਛਾੜ ਹੰਕਾਰ ਛਾਰ ਹੋਏ ਗੁਰਮਾਰਗ ਮੈਂ
ਕਬੂ ਕਹਿ ਦਇਆ ਕਹਿ ਦਿਆਲ ਪੱਗ ਧਾਰ ਹੈ ਕਦੀ ਤਾਂ ਦਿਆਲੂ ਤਰਸ ਕਰਕੇ ਆਪਣੇ ਮੁਬਾਰਕ ਚਰਨਾਂ ਦੀ ਸਪਰਸ਼ਤਾ ਬਖਸ਼ੇਗਾ। ਮਹਾਰਾਜ ਨੇ ਦਿਨ ਰਹਿਣ ਵਿੱਚ ਜੀ ਇੱਕ ਦਿਨ ਰਾਤ ਦੇ ਸਿਮਰਨ ਦੀ ਗੱਲ ਕੀਤੀ, ਦੂਜਾ ਸ਼ਬਦ ਵਰਤਿਆ ਆਪ ਤਿਆਗ ਸ਼ਰਨੀ ਪਾਵੇਂ। ਗੁਰੂ ਅੰਗਦ ਸਾਹਿਬ ਦੀ ਗੱਲ ਅਸੀਂ ਕੀਤੀ ਸੀ, ਮੈਂ ਅੱਜ ਥੋੜ੍ਹੀ ਜਿਹੀ ਹੋਰ ਉਸ ਤੋਂ ਅੱਗੇ ਮੈਂ ਸਾਖੀ ਤਾਂ ਨਾਲ ਲੈ ਲਈ ਨਾ ਵੀ ਰਸ ਬਣ ਜਾਂਦਾ ਹੈ, ਨਾ ਸਮਝ ਪਏ ਤਾਂ ਵੀ ਸਮਝ ਪੈ ਜਾਂਦੀ ਹੈ। ਉਹਨਾਂ ਨੇ ਗੁਰੂ ਨਾਨਕ ਸਾਹਿਬ ਦੇ ਹਰ ਹੁਕਮ ਨੂੰ ਮੰਨਿਆ, ਬਾਬਾ ਲਹਿਣਾ ਜੀ ਨੂੰ ਕਿਉਂ ਤਰਕ ਕਦੀ ਕੀਤਾ ਹੀ ਨਹੀਂ ਉਹਨਾਂ ਨੇ, ਪਰ ਜਿਹੜਾ ਅੰਤਲਾ ਸਮਾਂ ਸੀ ਨਾ ਉਹ ਬੜੀ ਬਿਖਮ ਮਹਾਰਾਜ ਜੀ ਨੇ ਪ੍ਰੀਖਿਆ ਲਈ। ਸਾਡਾ ਇਤਿਹਾਸ ਕਹਿੰਦਾ ਮਹਾਰਾਜ ਧਰਮਸ਼ਾਲਾ 'ਚੋਂ ਨਿਕਲੇ, ਲੱਕ ਦੁਆਲੇ ਸੰਗਲੀ ਬੰਨੀ ਜੀ ਗੁਰੂ ਨਾਨਕ ਸਾਹਿਬ ਨੇ, ਸ਼ਿਕਾਰੀਆਂ ਵਾਲੇ ਕੱਪੜੇ ਖਾਤੇ, ਸੋਟਾ ਪਕੜਿਆ, ਸੰਗਲੀ ਬੰਨੀ, ਹੱਥ 'ਚ ਕੁੱਤਿਆਂ ਦੀਆਂ ਸੰਗਲੀਆਂ ਪਕੜੀਆਂ ਰੱਸੀਆਂ, ਜੰਗਲ ਸੀ ਨੇੜੇ, ਤੁਰ ਪਏ ਸਾਰੇ ਸਿੱਖ ਪਿੱਛੇ ਆਏ। ਚਲੋ ਕਈਆਂ ਇਤਿਹਾਸਕਾਰਾਂ ਨੇ ਕਿਹਾ ਵੀ ਮਹਾਰਾਜ ਨੇ ਪੈਸੇ ਸੱਟੇ, ਸਾਰੇ ਪਿੱਛੇ ਆਈ ਗਏ। ਮਹਾਰਾਜ ਜਿਹੜਾ ਨਜ਼ਰਾ ਲੱਗੇ ਉਹਨੂੰ ਸੋਟੇ ਮਾਰੀ ਜਾਣ, ਡਾਂਗਾ ਮਹਾਰਾਜ ਨੇ ਮਾਰੀਆਂ, ਕੋਈ ਪੈਸੇ ਲੈ ਕੇ ਆ ਗਿਆ, ਕੋਈ ਉਸ ਤਰ੍ਹਾਂ ਸੋਟੇ ਖਾ ਕੇ ਆ ਗਿਆ। ਅਤੇ ਮੈਂ ਕਹਿੰਦਾ ਅਖੀਰ 'ਤੇ ਸਿਰ ਬਾਬਾ ਲਹਿਣਾ ਜੀ ਰਹਿ ਗਏ। ਇੱਕ ਬਾਬਾ ਬੁੱਢਾ ਸਾਹਿਬ ਜੀ ਸਨ ਜੀ, ਉਹਨਾਂ ਨੂੰ ਸੋਟਾ ਮਾਰਿਆ ਰੁੱਖ ਖੋਲੇ ਹੋਏ, ਅਤੇ ਨਾਲ ਸ਼ਬਦ ਕਿਹਾ ਵਾਪਸ ਚਲਾ ਜਾ ਤੇਰੇ ਤੋਂ ਓਹਲੇ ਕਦੇ ਨਾ ਹੋ ਸਾਂ। ਪਰ ਬਾਬਾ ਲਹਿਣਾ ਜੀ ਪਿੱਛੇ ਨੇ, ਮਹਾਰਾਜ ਨੇ ਸੋਟਾ ਮਾਰਿਆ ਜੀ, ਕੁਛ ਨਹੀਂ ਕਿਹਾ। ਸਤਿਗੁਰੂ ਨੇ ਕਿਹਾ ਮੇਰੇ ਪਿੱਛੇ ਕੀ ਲੈਣਾ ਹੈ, ਚਲਾ ਜਾ ਵਾਪਸ। ਜਿਹੜੇ ਸਿੱਖ ਚਲੇ ਗਏ, ਕਵੀ ਸੰਤੋਖ ਸਿੰਘ ਕਹਿੰਦੇ ਉਹ ਵੀ ਆਵਾਜ਼ਾਂ ਮਾਰਦੇ ਨੇ, ਕਈ ਅਸ਼ਰਧਕ ਹੋ ਗਏ ਇਸ ਕੌਤਕ ਤੋਂ। ਹੈ ਗੁਰੂ ਦਾ ਕੌਤਕ ਹੀ, ਕੌਤਕ ਪਖੰਡ ਨਹੀਂ ਹੁੰਦਾ। ਕਈ ਕੌਤਕ ਤੋਂ ਅਸ਼ਰਧ ਹੋ ਗਏ, ਆਵਾਜ਼ ਮਾਰਨ ਲੱਗੇ ਲੈਣਿਆ, ਪਤਾ ਨਹੀਂ ਕੀ ਹੋ ਗਿਆ ਮਹਾਰਾਜ ਜੀ ਨੂੰ। ਕਈਆਂ ਕਿਹਾ ਪੁੱਤਰ ਨੂੰ ਗੱਦੀ ਫਟਾਫਟ ਦੇ ਦਿਓ, ਜਿਵੇਂ ਗੁਰੂ ਗੋਬਿੰਦ ਸਿੰਘ ਨੇ ਪੰਜ ਸਿਰ ਮੰਗੇ ਅਤੇ ਮਸੰਦ ਭੱਜ ਕੇ ਮਾਤਾ ਗੁਜਰੀ ਜੀ ਕੋਲ ਚਲੇ ਗਿਆ, ਮਾਂ ਫਟਾਫਟ ਕਰ ਪੁੱਤਰ ਤੇਰੇ ਦੇ ਦਿਮਾਗ ਨੂੰ ਕੁਝ ਹੋ ਗਿਆ, ਫਟਾਫਟ ਬਾਬੇ ਜੀਤ ਸਿੰਘ ਨੂੰ ਗੱਦੀ ਦੇ ਦੇ। ਹੁਣ ਸਮਝ ਨਹੀਂ ਪੈ ਰਹੀ ਕੌਤਕ ਦੀ, ਕਹਿਣ ਲੱਗੇ ਤੂੰ ਪਿੱਛੇ ਕੀ ਜਾ ਰਿਹਾ, ਵਾਪਸ ਆ। ਪਰ ਬਾਬਾ ਲਹਿਣਾ ਜੀ ਚਲੇ ਗਏ, ਮਹਾਰਾਜ ਨੇ ਸ਼ਬਦ ਵਰਤਿਆ ਲਹਿਣਿਆ, ਸੋਟਾ ਵੀ ਮਾਰੇ ਉਹਨੇ, ਚਲਾ ਜਾ ਵਾਪਸ। ਕਹਿੰਦਾ ਮਹਾਰਾਜ ਕਿੱਥੇ ਜਾਵਾਂ। ਮਹਾਰਾਜ ਕਹਿੰਦੇ ਆਪਣੇ ਘਰ। ਕਹਿੰਦੇ ਨੇ ਆਪਣੇ ਘਰ 'ਚ ਤਾਂ ਤੁਸੀਂ ਲੈ ਕੇ ਗਏ, ਹੋਰ ਕਿਹੜਾ ਘਰ ਹੈ ਆਪਣਾ। ਸਮਝੋ ਇਸ ਗੱਲ ਨੂੰ, ਥਿਰ ਕਰ ਬੈਸੋ ਗੁਰੂ ਹੀ ਲੈ ਕੇ ਜਾਂਦਾ, ਨਿੱਜ ਘਰ ਮਹਿਲ ਪਾਵੋ ਸੁਖ ਸਹਿਜ। ਇਹ ਵੀ ਰਮਜ ਸੀ, ਅਗਲਾ ਵੇਖੋ ਸੁਰਤ ਕਰਕੇ ਕਿੱਥੇ ਪਹੁੰਚੇ। ਜਵਾਬ ਦਿੱਤਾ ਆਪਣੇ ਘਰ 'ਚ ਤਾਂ ਤੁਸੀਂ ਲੈ ਗਏ ਹੋ, ਹੁਣ ਕਿਹੜੇ ਘਰ ਜਾਵਾਂ, ਕਿਹੜਾ ਘਰ ਹੈ ਹੋਰ ਜੀ। ਮਹਾਰਾਜ ਕਹਿੰਦੇ ਨੇ ਵੇਖ ਜਿਨ੍ਹਾਂ ਲੋਕਾਂ ਦੇ ਘਰ ਸਨ ਸਾਰੇ ਚਲੇ ਗਏ, ਤੂੰ ਜਾ ਆਪਣੇ ਘਰ। ਕਹਿੰਦੇ ਨੇ ਚਰਨ ਪਕੜ ਕੇ ਕਹਿੰਦਾ ਮਾਰ ਲਓ, ਵੱਢ ਲਓ, ਕੱਟ ਲਓ, ਪਰ ਤੇਰੇ ਤੋਂ ਬਿਨਾਂ ਮੇਰਾ ਘਰ ਕੋਈ ਨਹੀਂ, ਮੈਂ ਕਿਹੜੀ ਥਾਂ 'ਤੇ ਜਾਵਾਂ। ਹੁਣ ਦੇਖੋ ਮੈਂ ਕਹਿੰਦਾ ਸਿਦਕ ਭਰੋਸਾ ਆ ਹੈ ਆਪਾ ਤਿਆਗਿਆ, ਕੋਈ ਨਹੀਂ ਸ਼ੱਕ ਮਹਾਰਾਜ 'ਤੇ, ਇਹਨੇ ਸਮਰਪਿਤ। ਕਹਿੰਦੇ ਤੁਹਾਡੇ ਤੋਂ ਬਿਨਾਂ ਘਰ ਕੋਈ ਨਹੀਂ। ਮਹਾਰਾਜ ਰਾਵੀ ਦੇ ਕੰਢੇ ਲੈ ਗਏ, ਕਹਿਣ ਲੱਗੇ ਜੇ ਮੇਰੇ ਪਿੱਛੇ ਆਉਣੀ ਉਹ ਮੁਰਦਾ ਖਾ। ਇਹ ਸਾਖੀ ਨੂੰ ਖੰਡਨ ਨਾ ਕਰੀਏ, ਸੱਚ ਹੋਇਆ ਇਸ ਤਰ੍ਹਾਂ। ਉਹਦੀ ਜਿਹੜੀ ਸ਼ੇਪ ਸੀ ਇਸ ਤਰ੍ਹਾਂ ਸੀ ਜਿਵੇਂ ਮੁਰਦਾ ਪਿਆ ਉੱਤੇ ਚਿੱਟਾ ਕੱਪੜਾ, ਸਾਰੀ ਮਾਨੇ ਯਾਦ ਰੱਖਿਓ, ਇਹੀ ਸ਼ੇਪ ਉਹਦੀ ਜਿਹੜੀ ਬਣੀ ਸੀ ਜਿਸ ਢੰਗ ਨਾਲ, ਉਹ ਕੋਲ ਮੁੱਢ ਵੀ ਪਏ ਨੇ, ਬਾਲਣ ਪਿਆ। ਮਹਾਰਾਜ ਕਹਿੰਦੇ ਨੇ ਮੁਰਦਾ ਖਾ। ਬਾਬਾ ਲਹਿਣਾ ਜੀ ਨੇ ਬਿਲਕੁਲ ਨਹੀਂ ਕਿਹਾ, ਉਹ ਪਰਿਕਰਮਾ ਕਰਨ ਲੱਗ ਪਏ ਮੁਰਦੇ ਦੀ। ਅਤੇ ਮਹਾਰਾਜ ਕਹਿੰਦੇ ਨੇ ਬਸ ਤੈਨੂੰ ਕਿਹਾ ਜੇ ਮੇਰੇ ਪਿੱਛੇ ਹੁਣ ਮੁਰਦਾ ਖਾ, ਘੁੰਮੀ ਕਿਉਂ ਜਾਂਦੇ। ਕਹਿਣ ਲੱਗੇ ਸਤਿਗੁਰੂ ਅਗਲਾ ਹੁਕਮ ਤਾਂ ਦਿਓ, ਪੈਰਾਂ ਵਾਲੇ ਪਾਸਿਓ ਖਾਵਾਂ ਕਿ ਸਿਰ ਵਾਲਿਓ, ਕਿਹੜੇ ਪਾਸਿਓ ਖਾਵਾਂ। ਮਹਾਰਾਜ ਕਹਿੰਦੇ ਆ ਪੈਰਾਂ ਵਾਲੇ ਪਾਸਿਓ। ਜਦੋਂ ਕੱਪੜਾ ਚੁੱਕਿਆ ਉਹ ਮੁਰਦਾ ਨਹੀਂ ਸੀ, ਉਹ ਕੜਾ ਪ੍ਰਸ਼ਾਦ ਦੀ ਦੇਗ ਸੀ। ਐਵੇਂ ਨਹੀਂ ਖੰਡਨ ਕਰ ਦੇਣਾ, ਚੇਤੇ ਰੱਖਿਓ ਮਰਨ ਵਾਲਿਆਂ ਨੂੰ ਮਿੱਠਾ ਮਿਲਦਾ ਹੁੰਦਾ ਹੈ। ਮਰਨ ਮਰੀ ਚੀਜ਼, ਅਸੀਂ ਇਕੱਲਾ ਬੰਦਾ ਨਹੀਂ ਇੱਥੇ, ਕਿਤੇ ਕਿਸੇ ਕਰਤਾਰਪੁਰ ਕੇ ਦੀ ਮੌਤ ਹੀ ਨਹੀਂ ਹੋਈ। ਇਹ ਗੁਰੂ ਜੀ ਨੇ ਕੀ ਖੇਡ ਵਰਤਾਈ, ਕਹਿਣ ਲੱਗੇ ਮੁਰਦਾ ਖਾਂ ਪਰ ਪੈਰਾਂ ਵਾਲੇ ਪਾਸਿਓਂ। ਮਹਾਰਾਜ ਸੱਤ ਬਚਨ ਚੁੱਕਿਆ ਅਤੇ ਪ੍ਰਸ਼ਾਦ, ਕਹਿੰਦੇ ਨੇ ਮਹਾਰਾਜ ਨੇ ਨਾ ਜੀ ਪਕੜ ਕੇ ਮੋਢਿਆਂ ਤੋਂ ਕੁੱਟ ਕੇ ਸੀਨੇ ਨਾਲ ਲਾ ਕੇ ਮਹਾਰਾਜ ਗੁਰੂ ਨਾਨਕ ਸਾਹਿਬ ਰੋ ਪਏ, ਬਿਰਹਾ ਵਿੱਚ ਆਏ। ਕਹਿਣ ਲੱਗੇ ਲੈਣਿਆ
ਤੁਸੀਂ ਕਿਹਾ ਸੀ ਕਿ ਮੇਰਾ ਘਰ ਕੋਈ ਨਹੀਂ, ਜਿਨ੍ਹਾਂ ਦੇ ਘਰ ਸਨ ਘਰਾਂ ਵੀ ਚਲੇ ਗਏ। ਸੱਚ ਇਹ ਵੀ ਮੈਂ ਵੀ ਘਰ ਲੱਭਦਾ ਪਿਆ ਸਾਂ, ਘਰ ਬਦਲਣੇ, ਤੇਰੇ ਵਰਗਾ ਘਰ ਕੋਈ ਨਹੀਂ ਲੱਭਾ, ਅੱਜ ਤੋਂ ਬਾਅਦ ਮੇਰਾ ਨਿਵਾਸ ਤੇਰੇ ਘਰ ਵਿੱਚ ਹੋਵੇਗਾ। ਹੁਣ ਇਦੋਂ ਵੱਧ ਆਪਾਂ ਤਿਆਗ, ਅਤੇ ਗੁਰੂ ਅੰਗਦ ਸਾਹਿਬ ਜੀ ਨੂੰ ਪੁੱਛੋ, ਮਹਾਰਾਜ ਇਹ ਤੁਸੀਂ ਕਿਵੇਂ ਜਰ ਗਏ ਵੀ ਇੰਨਾ ਚੰਗਾ ਵੀ ਹੋਇਆ? ਮਹਾਰਾਜ ਕਹਿੰਦੇ ਨੇ, ਭਾਈ ਪਹਿਲੀ ਗੱਲ ਤਾਂ ਯਾਦ ਰੱਖਿਓ, ਜਿਸ ਪਿਆਰੇ ਸਿਉਂ ਨੇਖੋ ਤਿਸ ਆਗੈ, ਇੱਕ ਤਾਂ ਇਹ ਨਾ ਵੀ ਮਰ ਜਾਣਾ, ਇੱਥੇ ਮਰ ਚੱਲੀਏ ਦਰ ਤੇ ਆਪਣੀ ਖੌਮੇ ਨੂੰ ਵੱਢ ਕੇ ਰੱਖ ਦੇਣਾ, ਤਿਸ ਆਗੈ ਮਰ ਚੱਲੀਏ। ਫਿਰ ਬੇਨਤੀ ਸੁਣਿਓ, ਇੱਕ ਅਰਥ ਇਹ ਨਹੀਂ ਵੀ ਮਰ ਜਾਣਾ, ਉਹ ਤੋਂ ਬਿਨਾਂ ਕੋਈ ਜ਼ਿੰਦਗੀ ਥੋੜ੍ਹਾ ਹੈ, ਪਰ ਗੁਰੂ ਅੰਗਦ ਸਾਹਿਬ ਬਾਅਦ 'ਚ ਗੱਦੀ ਸਾਂਭੀ। ਇਹਦਾ ਅਰਥ ਕੀ ਹੈ ਕਿ ਜਿਸ ਪਿਆਰੇ ਨਾਲ ਮੁਹੱਬਤ ਹੈ ਗੁਰੂ ਅੱਗੇ, ਉਸ ਅੱਗੇ ਮਰ ਜਾ, ਮਰ ਜਾ ਦਰ ਤੇ ਆਪਣਾ ਆਪ ਤਿਆਗ ਦੇ। ਜਿਹਨੂੰ ਮਹਾਰਾਜ ਨੇ ਕਿਹਾ ਕਬੀਰ, ਜਾਂ ਦਿਨ ਖੌਮ ਹੁਆ ਪਾਛੈ ਭਇਆ ਆਨੰਦ, ਜਿਸ ਪਿਆਰੇ ਸਿਉ ਨੇਹੂੰ ਤਿਸ ਆਗੈ ਮਰ ਚੱਲੀਏ, ਤ੍ਰਿਗ ਜੀਵਨ ਸੰਸਾਰ ਤਾਕੈ ਪਾਛੈ ਜੀਵਣਾ। ਉਸ ਤੋਂ ਬਿਨਾਂ, ਉਹਦੇ ਸਿਮਰਨ ਤੋਂ ਬਿਨਾਂ, ਉਹਦੇ ਨਾਮ ਤੋਂ ਬਿਨਾਂ ਜ਼ਿੰਦਗੀ ਵਿਅਰਥ ਹੈ। ਚਲੋ ਆਸਾ ਕੀ ਵਾਰ ਦੇ ਕੁਝ ਬਚਨ ਲੈ ਲਈਏ ਜੀ। ਆਪ ਤਿਆਗ ਕੀ ਹੈ? ਇੱਕ ਤਾਂ ਉਹਨਾਂ ਦਾ ਪਵਿੱਤਰ ਬਚਨ, ਇਹ ਕਨੇਹੀ ਆਸ਼ਕੀ ਦੂਜਾ ਲੱਗੈ ਜਾਏ। ਕਾਹਦੀ ਇਹ ਮੁਹੱਬਤ? ਜਿਹਨੂੰ ਇਸ਼ਕ ਕਰ ਰਿਹਾ ਦੂਜੇ ਪਾਸੇ ਝਾਤੀ ਮਾਰੇ, ਇਹਦਾ ਮਤਲਬ ਜਿਸ ਮੁਰਸ਼ਦ ਦਾ ਪੱਲਾ ਪਕੜਿਆ ਸਭ ਕੁਛ ਹੋਈ ਹੈ, ਮੇਰਾ ਗੁਰੂ ਨਾਨਕ ਹੀ ਸਭ ਕੁਛ ਹੈ। ਇਹ ਕਨੇਹੀ ਆਸ਼ਕੀ ਦੂਜਾ ਲੱਗੈ ਜਾਏ, ਨਾਨਕ ਆਸ਼ਕ ਕਾਂਢੀਆਂ ਸਦੀ ਰਹੇ ਸਮਾਏ, ਸਦੀਵ ਕਾਰ ਹੀ ਜੁੜਿਆ ਰਹੇ। ਅਗਲੀ ਬੇਨਤੀ ਸੁਣਿਓ, ਚੰਗਾ ਚੰਗਾ ਕਰ ਮੰਨੇ, ਜੇ ਮਹਿਬੂਬ ਚੰਗਾ ਕੁਝ ਕਰੇ ਤੇ ਸਿਫਤ ਕਰਨੀ, ਤੇਰੇ ਵਰਗਾ ਚੰਗਾ ਕੋਈ ਨਹੀਂ, ਮੰਦਾ ਮੰਦਾ ਹੋਏ ਤੇ ਜੇ ਮਾੜਾ ਹੋ ਜਾਏ ਇਹ ਕਹਿ ਦੇਣਾ, ਥਾਂ ਥਾਂ ਰੌਲਾ ਪਾਉਣਾ ਇਹਨੇ ਮੇਰਾ ਮਾੜਾ ਕੀਤਾ। ਕਹਿੰਦੇ ਨੇ ਗੁਰੂ ਲਈ ਇਹ ਸ਼ਬਦ ਨਹੀਂ ਵਰਤੀ ਦੇ, ਚੰਗਾ ਚੰਗਾ ਕਰ ਮੰਨੇ, ਮੰਦਾ ਮੰਦਾ ਹੋਏ, ਚੰਗਾ ਕਰੇ ਮੰਦਾ ਕਰੇ, ਗੁਰੂ ਗੁਰੂ ਹੀ ਕਹੇ। ਮਹਾਰਾਜ ਕਹਿੰਦੇ ਨੇ, ਆਸ਼ਕ ਇਹ ਨਾ ਆਖੀਆਂ ਜੇ ਲੇਖੇ ਵਰਤੈ ਸੋਏ, ਜੇ ਗੁਰੂ ਨਾਲੋਂ ਲੇਖਾਂ ਕਰ ਰਿਹਾ ਹੈ। ਫਿਰ ਅੱਗੇ ਮਹਾਰਾਜ ਕਿਵੇਂ ਚੱਲਿਆ? ਕਹਿਣ ਲੱਗੇ ਅਗਲਾ ਸ਼ਲੋਕ, ਸਲਾਮ ਜਵਾਬ ਦੋਵੇਂ ਕਰੈ, ਮੁੰਡੋ ਘੁੱਥਾਂ ਜਾਏ, ਨਾਨਕ ਦੋਵੇਂ ਕੂੜੀਆਂ ਥਾਈ ਨਾ ਥਾਏ ਨਾ ਕਾਈ ਪਾਏ। ਇਹਦੇ ਵਿੱਚ ਇੱਕ ਮਹਾਰਾਜ ਨੇ ਹੋਰ ਕਿਹਾ, ਚਾਕਰ ਲੱਗੇ ਚਾਕਰੀ ਨਾਲੇ ਗਾਰਬਵਾਦ, ਗੱਲਾਂ ਕਰੇ ਕਨੇਰੀਆਂ ਖਸਮ ਨਾ ਪਾਏ ਸਾਧ, ਆਪ ਗਵਾਏ ਆਪ ਤਿਆਗ ਸ਼ਰਨੀ ਪਵਾਂ। ਮਹਾਰਾਜ ਕਹਿੰਦੇ ਨੇ, ਆਪ ਗਵਾਏ ਸੇਵਾ ਕਰੇ ਤਾਂ ਕਿਛ ਪਾਏ ਮਾਨ, ਨਾਨਕ ਜਿਸ ਨੂੰ ਲੱਗਾ ਤਿਸ ਮਿਲੇ ਲੱਗਾ ਸੋ ਪ੍ਰਵਾਨ। ਇੱਥੇ ਮਹਾਰਾਜ ਪਹਿਲਾਂ ਕਹਿੰਦੇ ਆ, ਸੇਵੀ ਸਤਿਗੁਰ ਆਪਣਾ ਹਰ ਸਿਮਰੀ ਦਿਨ ਸਭ ਰਹਿਣ, ਆਪ ਤਿਆਗ ਸ਼ਰਨੀ ਪਵਾਂ, ਅਬ ਹਮ ਚਲੀ ਠਾਕੁਰ ਪੈ ਹਾਰ, ਜਬ ਹਮ ਸ਼ਰਨ ਪ੍ਰਭੂ ਕੀ ਆਈ ਰਾਖ, ਪ੍ਰਭੂ ਭਾਵੇਂ ਮਾਰ ਸ਼ਰਨੀ ਪਵਾਂ। ਮਹਾਰਾਜ ਕਹਿੰਦੇ ਨੇ ਅਗਲਾ ਬਚਨ, ਮੁੱਖ ਬੋਲੀ ਮੈਂ ਮੁੱਖ ਤੋਂ ਬੋਲਾਂ ਕਿ ਮਿੱਠੜੇ ਵੈਣ। ਇੱਥੇ ਵੈਣ ਦਾ ਅਰਥ ਕਰਾਂਗੇ ਜੀ ਬਚਨ, ਬੋਲ, ਆਪਣੀ ਜ਼ਬਾਨ ਤੋਂ ਮਿੱਠੇ ਬੋਲ ਬੋਲਾਂ। ਹੁਣ ਇਹਦਾ ਮਤਲਬ ਕੀ ਹੋ ਗਿਆ ਵੀ ਪਰਮਾਤਮਾ ਲਈ ਮਿੱਠੇ ਬੋਲ ਕੀ ਨੇ? ਗੁਰੂ ਗ੍ਰੰਥ ਸਾਹਿਬ ਜੀ ਨੇ ਬੋਲ ਬਾਰੇ ਵੀ ਸ਼ਬਦ ਵਰਤੇ ਨੇ, ਅਤੇ ਆਪ ਜੀ ਨੂੰ ਇੱਕ ਵਾਰ ਬੇਨਤੀ ਕੀਤੀ ਸੀ, ਪਰਮਾਤਮਾ ਨੇ ਇਹ ਜਿੰਨੇ ਗਿਆਨ ਇੰਦਰੇ ਦਿੱਤੇ ਨਾ ਗਲੇ ਤੋਂ ਉੱਪਰ ਜੀ, ਉਹਨੇ ਦੋ ਦੋ ਦਾ ਜੋਟਾ ਹੀ ਬਣਾਇਆ, ਕੰਨ ਦੋ ਬਣਾਏ, ਅੱਖਾਂ ਦੋ ਬਣਾਈਆਂ, ਨਾਸਕਾ ਦੋ ਬਣਾਈਆਂ, ਪਰ ਮੂੰਹ ਨੇ ਇੱਕੋ ਹੀ ਬਣਾਇਆ। ਹਾਲਾਂ ਜ਼ਬਾਨ ਬੋਲਦੀ ਹੈ ਨਾ ਜੀ, ਅੱਖਾਂ ਦੋ ਨੇ, ਕੰਨ ਦੋ, ਨਾਸਕਾ ਦੋ, ਪਰ ਮਹਾਰਾਜ ਕਹਿੰਦੇ ਆ ਜ਼ਬਾਨ ਇੱਕ ਦਿੱਤੀ, ਇਸ ਕਰਕੇ ਦਿੱਤੀ ਵੀ ਦੋ ਵਾਰੀ ਸੁਣੀ ਅਤੇ ਇੱਕ ਵਾਰੀ ਬੋਲੀ। ਕਹੇ ਏਕ ਇਨਸਾਨ ਸੁਣ ਲਏ, ਜਦੋਂ ਦੋ ਵਾਰੀ ਸੁਣੇ ਅਤੇ ਇੱਕ ਵਾਰੀ ਬੋਲੇ। ਮਹਾਰਾਜ ਨੇ ਇੱਥੇ ਕਿਹਾ ਬੋਲੀ ਮਿੱਠੜੇ ਵੈਣ ਦਾ ਮਤਲਬ ਕੀ ਹੈ? ਇਹਦਾ ਉੱਤਰ ਗੁਰੂ ਨਾਨਕ ਸਾਹਿਬ ਜਪ ਸਾਹਿਬ ਦੀ ਬਾਣੀ ਵਿੱਚ ਬਖਸ਼ਿਸ਼ ਕਰਦੇ ਆ, ਮੂੰਹ ਕੇ ਬੋਲਣ ਬੋਲੀ ਹੈ, ਕੀ ਬੋਲ ਬੋਲਾਂ, ਆਹ ਮਿੱਠੜੇ ਵੈਣ ਨੇ ਜੀ। ਐਵੇਂ ਸ਼ਬਦ ਨਹੀਂ ਕਹਿ ਦਿੱਤਾ ਸੀ, ਬਾਣੀ 'ਚ ਦੇਖਾਂ ਕਿਹੜੇ ਮਿੱਠੜੇ ਵੈਣ। ਮੂੰਹ ਕੇ ਬੋਲਣ ਬੋਲੀ ਹੈ ਜਿੱਤ ਸੁਣ ਧਰੇ ਪਿਆਰ, ਅਤੇ ਮਹਾਰਾਜ ਕਹਿੰਦੇ ਨੇ ਇਹ ਬੋਲ ਬੋਲ ਮਿੱਠੜੇ ਵੈਣ ਇਹ ਨੇ, ਅੰਮ੍ਰਿਤ ਵੇਲਾ ਸੱਚ ਨਾਉ ਵਡਿਆਈ ਵਿਚਾਰ। ਮੂੰਹ ਕੇ ਬੋਲਣ ਬੋਲੀ ਹੈ ਜਿਸਮ ਧਰੇ ਪਿਆਰ,
ਅੰਮ੍ਰਿਤ ਵੇਲਾ ਸੱਚ ਨਾਉ ਵਡਿਆਈ ਵਿਚਾਰ ਮਿੱਠੜੇ ਬੋਲ ਇਹ ਨੇ ਮਿੱਠ ਬੋਲੜਾ ਜੀ ਹੁਣ ਫਿਰ ਇਹਨੂੰ ਸੁਣਿਓ ਵੀ ਆਪਾਂ ਕਹਾਂਗੇ ਤਾਂ ਰੱਬ ਨੂੰ ਮਿੱਠੜੇ ਮਿੱਠੜਾ ਕਹਿ ਦਿੱਤਾ ਨਹੀਂ ਇੱਥੇ ਇਹ ਸਿਫਤ ਜਿੰਨੀ ਵੀ ਕਰਾਂਗੇ ਮਿੱਠੜੇ ਵਹਿਣ ਦਾ ਅਰਥ ਕਹਿ ਕਿ ਪਰਮਾਤਮਾ ਦੀ ਸਿਫਤ ਦੇ ਸ਼ਬਦ ਬੋਲੀ ਜਾਣੇ ਅਤੇ ਗੁਰੂ ਗ੍ਰੰਥ ਸਾਹਿਬ ਨੇ ਬੋਲ ਬੋਲੇ ਮਿੱਠ ਬੋਲੜਾ ਜੀ ਹਰ ਸੱਜਣ ਸਵਾਮੀ ਮੋਰਾ ਹੋ ਸੰਭਲ ਥੱਕੀ ਜੀ ਉਹ ਕਦੇ ਨਾ ਬੋਲੇ ਕੌੜਾ ਮਹਾਰਾਜ ਨੇ ਬਾਣੀ 'ਚ ਕਿਹਾ ਭਗਤ ਨਾਮ ਦੇ ਮਿੱਠੜੇ ਬੋਲ ਬੋਲਦਿਆਂ ਕਿਹਾ ਰੱਬ ਵੀ ਬੜਾ ਮਿੱਠਾ ਕਹਿਣ ਲੱਗੇ ਖੂਬ ਤੇਰੀ ਪਗਰੀ ਮਿੱਠੇ ਤੇਰੇ ਬੋਲ ਦੁਆਰਕਾ ਨਗਰੀ ਕਾਹੇ ਕੇ ਮੰਗੋਲ ਗੁਰੂ ਗੋਬਿੰਦ ਸਿੰਘ ਮਹਾਰਾਜ ਸ਼ਬਦ ਵਰਦੇ ਆ ਨਿਰਜ਼ਰ ਨਰੂਪ ਹੋ ਕੇ ਸੁੰਦਰ ਸਰੂਪ ਹੋ ਕੇ ਭੂਪਨ ਕੇ ਭੂਪ ਹੋ ਕੇ ਦਾਤਾ ਮਹਾਂਦਾਨ ਇਹ ਮਿੱਠੜੇ ਵੈਨ ਨੇ ਜੀ ਕਿ ਉਹਦੀ ਸਿਫਤ ਸਲਾਹ ਵਾਸਤੇ ਮਿੱਠੇ ਬੋਲ ਬੋਲ ਕਿ ਨਿਰਜ਼ਰ ਨਰੂਪ ਹੋ ਕੇ ਸੁੰਦਰ ਸਰੂਪ ਹੋ ਕੇ ਭੂਪਨ ਕੇ ਭੂਪ ਹੋ ਕੇ ਦਾਤਾ ਮਹਾਂਦਾਨ ਕੋ ਪ੍ਰਾਣ ਕੇ ਬਚਈਆ ਦੂਧ ਪੂਤ ਕੇ ਦਵਈਆ ਰੋਗ ਸੋਹ ਕੇ ਮਿਟਈਆ ਕਿਦੂ ਮਾਨੀ ਮਾਂ ਮਾਨ ਹੋ ਇਹ ਮਿੱਠੇ ਬੋਲ ਨੇ ਜਦੋਂ ਅਸੀਂ ਕਹਿੰਦੇ ਹਾਂ ਤੇਰੇ ਬੰਕੇ ਲੋਇਣ ਆ ਮਿੱਠੇ ਬੋਲ ਨੇ ਜੀ ਬੋਲੀ ਮਿੱਠੜੇ ਵੈਣ ਤੇਰੇ ਵਾਸਤੇ ਮਿੱਠੇ ਮਿੱਠੇ ਬੋਲ ਬੋਲਾਂ ਤੇਰੇ ਨੇਤਰ ਬੜੇ ਸੋਹਣੇ ਆ ਅਤੇ ਮੈਂ ਇੱਕ ਵਾਰ ਬੇਨਤੀ ਕੀਤੀ ਸੀ ਵੀ ਗੁਰੂ ਗ੍ਰੰਥ ਸਾਹਿਬ ਵਿੱਚ ਰੱਬ ਜੀ ਦਾ ਜਿਹੜਾ ਸਰੂਪ ਵੈਸੇ ਤਾਂ ਸਰੂਪ ਕਿੰਨੇ ਬਿਆਨ ਕਰਨੇ ਉਹਦੀ ਵਿਆਖਿਆ ਇਸਲਾਮਿਕ ਸਰੂਪ ਮਤ ਅਨੁਸਾਰ ਮਤ ਕਰੋ ਸੁਣੇ ਇਸ ਨੂੰ ਉਹ ਕਹਿੰਦੇ ਨੇ ਵੀ ਜਦੋਂ ਰੱਬ ਦਾ ਨਾਂ ਲੈਣਾ ਨਾ ਕੋਈ ਸ਼ਬਦ ਇਸ ਤਰ੍ਹਾਂ ਨਹੀਂ ਕਹਿਣਾ ਜਿਹਦੇ ਨਾਲ ਰੱਬ ਦਾ ਮਾਨਵੀ ਸਟਰੈਕਚਰ ਬਣੇ ਇਸਲਾਮ ਵਾਲੇ ਕਦੀ ਨਹੀਂ ਕਰਨਗੇ ਅਤੇ ਮੇਰੀ ਬੇਨਤੀ ਸੁਣਿਓ ਅਤੇ ਅਸੀਂ ਉਸ ਗੱਲ ਨੂੰ ਮੰਨੀ ਬੈਠੇ ਹੁਣ ਮੰਨ ਲਓ ਉਹ ਕਦੀ ਨਹੀਂ ਕਹਿਣਗੇ ਵੀ ਮਿੱਠੇ ਬੋਲ ਜੇ ਮਿੱਠੇ ਬੋਲ ਕਹਿਣਗੇ ਤਾਂ ਮੂੰਹ ਬਣੇਗਾ ਅੱਖਾਂ ਬਣਨਗੀਆਂ ਪਰ ਗੁਰੂ ਗ੍ਰੰਥ ਸਾਹਿਬ ਵਿੱਚ ਪਰਮਾਤਮਾ ਦੇ ਸਰਗੁਣ ਸਵਰੂਪ ਦੀ ਜਦੋਂ ਮਹਾਰਾਜ ਝਲਕ ਮਿਲਦੀ ਹੈ ਉੱਥੇ ਜਿਹੜੇ ਬਚਨ ਇਹ ਗੁਰੂ ਨਾਨਕ ਸਾਹਿਬ ਦੇ ਬਚਨ ਨੇ ਮਹਾਰਾਜ ਉੱਥੇ ਅੱਖਾਂ ਦਾ ਜ਼ਿਕਰ ਕਰਦੇ ਆ ਉੱਥੇ ਪਰਮਾਤਮਾ ਦੇ ਮੁੱਖ ਦਾ ਜ਼ਿਕਰ ਕਰਦੇ ਆ ਈਵਨ ਕਿ ਉਹਦੇ ਚੱਲਣ ਵਾਲੀ ਚਾਲ ਦਾ ਜ਼ਿਕਰ ਕਰਦੇ ਆ ਅਸੀਂ ਅੰਮ੍ਰਿਤ ਬਾਣੀ 'ਚ ਸ਼ਬਦ ਪੜ੍ਹਨੇ ਖਾਂ ਮਹਾਰਾਜ ਕਹਿੰਦੇ ਤੇਰੇ ਬੰਕੇ ਲੋਇਣ ਦੰਤ ਰਸਾਲਾ ਸੋਹਣੇ ਨੱਕ ਜਿਨ ਲੰਬੜੇ ਬਾਲਾ ਤੇਰੇ ਤਾਂ ਕੇਸ਼ ਬੜੇ ਲੰਮੇ ਆ ਇਸੇ ਨੂੰ ਮਹਾਰਾਜ ਨੇ ਅੱਗੇ ਕਿਹਾ ਹਜ਼ੂਰ ਨੇ ਕਿਹਾ ਤੇਰੀ ਚਾਲ ਸੁਹਾਵੀ ਆ ਬੋਲੀ ਮਿੱਠੜੇ ਵੈਣ ਇਹ ਮੈਂ ਭਾਵੇਂ ਇਹਦੇ ਅਰਥ ਕਰਕੇ ਇਸ 'ਤੇ ਜਾ ਸਕਦਾ ਜ਼ਬਾਨ ਤੋਂ ਮਿੱਠੇ ਬੋਲੀਏ ਕੀ ਮਿੱਠਾ ਬੋਲੀਏ ਆਪਣੇ ਧੁਰ ਅੰਦਰ ਤੋਂ ਪਿਆਰੇ ਦੀ ਸਿਫਤ ਦੇ ਬੋਲ ਬੋਲ ਤੇਰੀ ਚਾਲ ਸੁਹਾਵੀ ਮਦੁਰਾੜੀ ਬਾਣੀ ਤੇਰੀ ਚਾਲ ਬੜੀ ਸੋਹਣੀ ਹੈ ਤੇਰੇ ਬੋਲ ਬੜੇ ਮਿੱਠੇ ਨੇ ਮਦੁਰਾਣੀ ਬਾਣੀ ਕੋਕਨ ਕੋਕਿਲਾ ਜਦੋਂ ਤੂੰ ਕੂ ਕੂ ਕਰਨਾ ਹੁਣ ਰੱਬ ਅਗਲਾ ਕਹੇਗਾ ਕੋਇਲ ਬਣਾ ਦਿੱਤਾ ਨਹੀਂ ਇਹ ਮਿੱਠੇ ਬੋਲ ਨੇ ਕੋਕਨ ਕੋਕਿਲਾ ਤੂੰ ਜਦੋਂ ਬੋਲਣਾ ਕੋਇਲ ਦੀ ਜ਼ਬਾਨ ਵੀ ਤੇਰੇ ਸਾਹਮਣੇ ਫਿੱਕੀ ਪੈ ਜਾਂਦੀ ਹੈ ਤਰਲ ਜਵਾਨੀ ਤੇਰੀ ਜਵਾਨੀ ਇੰਨੀ ਚੰਚਲ ਹੈ ਸਾਨੂੰ ਪ੍ਰਭਾਵਿਤ ਕਰੀ ਬੈਠੀ ਹੈ ਇਹ ਮਿੱਠੇ ਬੋਲ ਨੇ ਤਰਲ ਦਾ ਅਰਥ ਚੰਚਲ ਇੱਥੇ ਸੁਹਾਪਨ 'ਚ ਲਾਂਗੇ ਤਰਲਾ ਜਵਾਨੀ ਆਪ ਪਾਣੀ ਇਹ ਮਨ ਕੀ ਪੂਰੀ ਹੈ ਆਹ ਜੇ ਮਿੱਠੜੇ ਬੋਲ ਸਾਰੰਗ ਜਿਉਂ ਪੱਗ ਧਰੈ ਠਿਮ ਠਿਮ ਸਾਰੰਗ ਦਾ ਲਫਜ਼ੀ ਅਰਥ ਹੈ ਹਾਥੀ ਜਿਵੇਂ ਹਾਥੀ ਦੀ ਮਸਤ ਚਾਲ ਹੈ ਸੁਣਿਓ ਸਾਰੰਗ ਜਿਉਂ ਪੱਗ ਧਰੈ ਠਿਮ ਠਿਮ ਆਪ ਆਪ ਸੰਧੂਰੇ ਆ ਸੰਧੂਰੇ ਦਾ ਅਰਥ ਹੈ ਆਪਣੇ ਆਪ ਵਿੱਚ ਮਸਤ ਚਾਲ ਚੱਲਣਾ ਮਸਤ ਹੋਣਾ ਕਹਿੰਦੇ ਹਾਥੀ ਆਪਣੀ ਚਾਲ ਵਿੱਚ ਆਪੇ ਮਸਤ ਹੈ ਪਰਮਾਤਮਾ ਜੀ ਤੇਰੀ ਚਾਲ ਹਾਥੀਆਂ ਦੀ ਚਾਲ ਨੂੰ ਪਿੱਛੇ ਛੱਡਦੀ ਹੈ ਤੇਰੇ ਬੋਲ ਕੋਇਲਾਂ ਦੇ ਬੋਲ ਨੂੰ ਪਿੱਛੇ ਛੱਡਦੇ ਆ ਮਿੱਠੜੇ ਵਹਿਣ ਨੇ ਮੇਰੀ ਬੇਨਤੀ ਜਦੋਂ ਅਸੀਂ ਪਾਠ ਕਰਦੇ ਹਾਂ ਤੇਰੇ ਕਵਣ ਕਵਣ ਗੁਣ ਕਹਿ ਕਹਿ ਗਾਵਾਂ ਮੈਂ ਇੰਝ ਸਮਝਾਂਗਾ ਮਿੱਠੜੇ ਵਹਿਣ ਦਾ ਅਰਥ ਉਹ ਬੋਲ ਜਿਹੜੇ ਰੱਬ ਦੀ ਸਿਫਤ ਵਿੱਚ ਅਤੇ ਖੌਮੇ ਤੋਂ ਰਹਿਤ ਬੋਲ ਨੇ ਤੇਰੇ ਕਵਣ ਕਵਣ ਗੁਣ ਕਹਿ ਕਹਿ ਗਾਵਾਂ ਤੂੰ ਸਾਹਿਬ ਗੁਣੀ ਨਿਧਾਨਾ ਤੁਮਨੀ ਮਹਿਮਾ ਬਰਨਾ ਸਾਕੂ ਤੂੰ ਠਾਕੁਰ ਊਚ ਭਗਵਾਨਾ ਇਹ ਮਿੱਠੜੇ ਵਹਿਣ ਨੇ ਤੂੰ ਦਰਿਆਓ ਦਾਨਾ ਬੀਨਾ ਮੈਂ ਮਛਲੀ ਕੈਸੇ ਅੰਤ ਲਾਹਾਂ ਮੇਰੇ ਲਾਲ ਜੀਓ ਤੇਰਾ ਅੰਤ ਨਾ ਜਾਣਾ ਇਹ ਸਾਰੇ ਮਿੱਠੜੇ ਬਹਿਣ ਨੇ ਮਹਾਰਾਜ ਕਹਿੰਦੇ ਆ ਭਾਈ ਦਿਨ ਰਹਿਣ ਵਿੱਚ ਸਭ ਤੋਂ ਪਹਿਲਾਂ ਅਰਦਾਸ ਕਹਿ ਸੇਵੀਂ ਸਤਿਗੁਰ ਆਪਣਾ ਹਰ ਸਿਮਰੀ ਦਿਨ ਸਭ ਰਹਿਣ ਦਿਨ ਰਾਤ ਮੈਂ ਤਿੰਨ ਸੁਮਰਾਂ ਪ੍ਰਭੂ ਆਪ ਤਿਆਗ ਆਪਣੀ ਖੌਮੇ ਨੂੰ ਤਿਆਗ ਕੇ ਸ਼ਰਨੀ ਪਵਾਂ ਤੇਰੀ ਸ਼ਰਨ ਵਿੱਚ ਪੈ ਜਾਂ ਬੋਲੀ ਮਿੱਠੜੇ ਵਹਿਣ ਮੈਂ ਮਿੱਠੇ ਬੋਲ ਤੇਰੀ ਸਿਫਤ ਦੇ ਬੋਲਾਂ ਹੁਣ ਅਗਲਾ ਇੱਕ ਤਰਲਾ ਮਾਰਿਆ ਮੈਂ ਉਦਣ ਅਰਜ਼ ਕੀਤੀ ਸਾਰੀ ਬਾਣੀ ਚਾਰੇ ਦੇ ਚਾਰੇ ਪਦੇ ਜੀ ਇੱਕ ਬਿਰਖਨੀ ਦਾ ਅੰਦਰ ਹੈ
ਅਤੇ ਜਗਿਆਸੂ ਭੈਣ ਨੂੰ ਸੰਬੋਧਨ ਜ਼ਿਆਦਾ ਕੀਤਾ, ਭੈਣੇ ਮੈਂ ਆਹ ਕੁਝ ਚਾਹੁੰਦੀ। ਮਹਾਰਾਜ ਅੱਗੇ ਬਚਨ ਕਰਦੇ ਨੇ, ਜਨਮ ਜਨਮ ਕਾ ਵਿਛੁੜਿਆ। ਵਾਹਿਗੁਰੂ ਜੀ, ਅੱਜ ਦਾ ਥੋੜ੍ਹਾ ਪਤਾ ਨਹੀਂ ਕਿੰਨੇ ਕੁ ਜਨਮ ਹੋ ਗਏ ਨੇ ਮੈਂ ਵਿਛੜ ਗਿਆ ਹਾਂ। ਜਨਮ ਜਨਮ ਕਾ ਵਿਛੁੜਾ ਵਿਛੁੜਿਆ, ਹਰ ਮੇਲੋ ਸੱਜਣ ਸੈਣ। ਯਾਦ ਰੱਖਿਓ, ਸੈਣ ਭਗਤ ਜੀ ਵੀ ਨੇ, ਸੈਣ ਦਾ ਅਰਥ ਰਿਸ਼ਤੇਦਾਰ ਵੀ ਹੈ, ਸੈਣ ਦਾ ਅਰਥ ਯਾਦ ਰੱਖੋ ਸੈਨਾ ਵੀ ਆਉਂਦਾ, ਅਸੈਨਾ ਵੀ ਆਉਂਦਾ। ਇੱਥੇ ਸੈਣ ਜਿਹੜਾ ਡਿੰਗਲ ਭਾਸ਼ਾ ਤਬਦ, ਇਹਦਾ ਅਰਥ ਹੈ ਪਤੀ। ਜਨਮ ਜਨਮ ਕਾ ਵਿਛੜਿਆ, ਵਾਹਿਗੁਰੂ ਜੀ ਮੈਂ ਜਨਮਾਂ ਜਨਮਾਂਤਰਾਂ ਤੋਂ ਵਿਛੜਿਆ ਵਾਂ। ਗੁਰੂ ਅਰਜੁਨ ਦੇ ਬਿਲਕੁਲ ਨਹੀਂ ਵਿਛੜੇ। ਉਹ ਦਿਨ ਪੁਰਬ ਵਾਲੇ ਦਿਨ ਅਸੀਂ ਪੜ੍ਹਿਆ ਕਿ ਮਹਾਰਾਜ ਤਾਂ ਜਨਮ ਤੋਂ ਬ੍ਰਹਮ ਗਿਆਨੀ ਨੇ, ਉਹ ਤਾਂ ਜਪੇ ਕੋਈ ਤਾਂ ਵਿਛੜੇ ਨੂੰ ਮਿਲਾ ਦਿੰਦੇ ਨੇ। ਇਹ ਸਾਨੂੰ ਕਹਿੰਦੇ ਨੇ ਕਈ ਜਨਮਾਂ ਦੇ ਅਸੀਂ ਵਿਛੜੇ ਹਾਂ। ਅਰਦਾਸ ਕਰ, ਹਰ ਮੇਲੋ ਸੱਜਣ ਸੈਣ, ਮੈਨੂੰ ਉਸ ਸੱਜਣ ਪਤੀ ਪਰਮਾਤਮਾ ਨਾਲ ਖਰੀ ਨਾਲ ਮਿਲਾ ਦਿਓ ਜਿਹਦਾ ਵਿਛੋੜਾ ਕਈ ਜਨਮਾਂ ਦਾ ਮੈਂ ਜਰਨਾ ਪਿਆ ਵਾਂ। ਇਹ ਅਹਿਸਾਸ ਹੈ ਵਿਛੋੜੇ ਦਾ। ਜਿਸ ਦਿਨ ਵੈਸਾਖ ਦਾ ਮਹੀਨੇ ਦੀ ਕਥਾ ਹੋਵੇਗੀ, ਹੁਣ ਅਨਾਊਂਸ ਕੀਤਾ ਮੈਂ, ਉਸ ਦਿਨ ਇੱਕ ਦਿਨ ਬੇਨਤੀ ਕੀਤੀ, ਚਲੋ ਅੱਜ ਮੈਂ ਸੁਭੈਕਨ ਕਹਿ ਦਿੱਤਾ, ਮੈਨੂੰ ਕਿਸੇ ਨੇ ਟੋਕਿਆ ਸੀ ਅਤੇ ਮੈਂ ਉਂਝ ਬੇਨਤੀ ਅੱਗੇ ਕਰ ਦਿੱਤੀ। ਮੈਂ ਵੀ ਵਿਸਾਖੀ ਵਿਸਾਖੀ ਕਹਿੰਦਾ ਸਾਂ ਅਤੇ ਮੈਨੂੰ ਕਿਸੇ ਕਿਹਾ ਸੀ, ਭਾਈ ਸਾਹਿਬ ਗੁਰੂ ਗ੍ਰੰਥ ਸਾਹਿਬ ਵਿੱਚ ਵੈਸਾਖੀ ਆਉਂਦਾ ਹੈ, ਨਾਨਕ ਵੈਸਾਖੀ ਪ੍ਰਭ ਪਾਵੇ। ਵੈਸਾਖ ਧੀਰਨ ਕਿਉਂ ਵਾਂਢੀਆਂ। ਅਗਲੇ ਬਚਨ ਨੇ, ਜਿੰਨਾ ਪ੍ਰੇਮ ਵਿਛੋ, ਉੱਥੇ ਪਰਮਾਤਮਾ ਦਾ ਵਿਛੋੜਾ ਨਹੀਂ ਕਿਹਾ, ਇੱਥੇ ਵਿਛੋੜਾ ਹੈ। ਸੁਣਿਓ, ਦੋਨਾਂ 'ਚ ਬੜਾ ਫਰਕ ਹੈ। ਇੱਥੇ ਵਿਛੋੜਾ ਹੈ ਪਰ ਪ੍ਰੇਮ ਦੀ ਅਣਹੋਂਦ ਨਹੀਂ। ਵਿਛੋੜਾ ਅਤੇ ਪ੍ਰੇਮ ਦੋਨਾਂ ਫਰਕ ਹੈ ਨਾ। ਹੁਣ ਇੱਕ ਪਰਮਾਤਮਾ ਦਾ ਵਿਛੋੜਾ ਅਤੇ ਦੂਜੇ ਮਿਲਣ ਦੀ ਕਸਕ ਹੀ ਨਾ ਹੋਵੇ, ਫੁਰਨਾ ਹੀ ਨਾ ਉੱਠੇ ਕਿ ਮੈਂ ਧਰਤੀ 'ਤੇ ਕਰਨ ਕੀ ਆਇਆ। ਉਸ ਬੰਦੇ ਦੀ ਹਾਲਤ ਸਭ ਤੋਂ ਮੰਦੀ ਜੇ ਜਿਹਨੂੰ ਵਿਛੋੜਾ ਪੈ ਗਿਆ ਪਰ ਪ੍ਰੇਮ ਅੰਦਰ ਹੈ, ਉਹਦੇ ਵਿਛੋੜੇ ਦਾ ਦੁੱਖ ਜ਼ਰੂਰ ਕੱਟਿਆ ਜਾਏਗਾ। ਫਿਰ ਇਸ ਨੁਕਤੇ ਨੂੰ ਫਿਰ ਸੁਣਿਓ, ਵਿਛੋੜਾ ਹੋਣਾ ਪ੍ਰੇਮ ਹੋਣਾ, ਵਿਛੋੜਾ ਹੈ ਪਰ ਖਿੱਚ ਤਾਂ ਹੈ ਨਾ। ਵੈਸਾਖ ਵਿੱਚ ਕਿਹਾ ਉਹਨਾਂ ਦਾ ਕੀ ਬਣੇਗਾ ਜਿਹੜੇ ਵਿਛੜ ਵੀ ਗਏ ਅਤੇ ਪ੍ਰੇਮ ਵੀ ਪੱਲੇ ਕੋਈ ਨਹੀਂ। ਵੈਸਾਖ ਧੀਰਨ ਕਿਉਂ ਵਾਂਢੀਆਂ, ਜਿੰਨਾ ਉੱਥੇ ਰੱਬ ਦਾ ਵਿਛੋ ਨਹੀਂ ਪ੍ਰੇਮ ਵਿਛੋ, ਅੰਦਰ ਸੁੱਕ ਗਿਆ। ਇਸੇ ਨੂੰ ਬਾਬਾ ਜੀ ਨੇ ਕਿਹਾ, ਜੋਬਨ ਜਾਂਦੇ ਨਾ ਡਰਾਂ, ਜੈ ਸ਼ੇ ਪ੍ਰੀਤ ਨਾ ਜਾਏ, ਫਰੀਦਾ ਕੀਤੀ ਜੋਬਨ ਪ੍ਰੀਤ ਬਿਨ ਸੁੱਕ ਗਏ, ਕਮਲਾਏ ਕਈ ਜਨਮਾਂ ਦਾ ਵਿਛੜਿਆ। ਹੁਣ ਇੱਥੇ ਇੱਕ ਗੱਲ ਹੋਰ ਬੜੀ ਕਲੀਅਰ ਹੋ ਗਈ ਜੀ, ਜਿਹੜਾ ਆਪਾਂ ਕਹਿੰਦੇ ਆਵਾਗਾਉਣ ਕੋਈ ਨਹੀਂ ਜੀ, ਬੜਾ ਅੱਜ ਕੱਲ੍ਹ ਅੱਧੀ ਕਥਾ ਤਾਂ ਇੱਕ ਦੂਜੇ ਨੂੰ ਛਿੱਬੀਆਂ ਦੇਣ 'ਚ ਹੀ ਨਿਕਲ ਜਾਂਦੀ। ਇਹ ਛਿੱਬੀਆਂ ਸ਼ਬਦ ਵੀ ਪੇਂਡੂ ਹੈ ਜੀ। ਜਦੋਂ ਪਿੰਡ ਦੀਆਂ ਬੀਬੀਆਂ ਗਲੀ 'ਚ ਲੜਦੀਆਂ ਸਨ ਨਾ ਜੀ, ਹੱਥ ਸਿੱਧੇ ਕਰ ਕਰਕੇ ਕਬੋਲ ਬੋਲਦੀਆਂ ਸਨ ਭੈੜੇ, ਅਤੇ ਸਰੋਤਾ ਵਿਚਾਰਾ ਜੰਗਲ 'ਚ ਗਵਾਚਾ ਜਾਂ ਸੋਚੀ ਜਾਂਦਾ ਕੀ ਨਾਟਕ ਚਿੱਟਕ ਹੋ ਰਹੇ ਨੇ। ਇਹ ਆਵਾਗਾਉਣ ਹੈ ਅਤੇ ਆ ਤਾਂ ਹੀ ਕਹਿੰਦੇ ਇੱਕ ਜਨਮ ਨਹੀਂ। ਜੇ ਇਹ ਕਹਿੰਦੇ ਸਿਰਫ ਇਹ ਜਨਮ, ਮਹਾਰਾਜ ਕਹਿੰਦੇ ਆ ਨਹੀਂ, ਕਈ ਜਨਮਾਂ ਦਾ ਵਿਛੜਿਆ ਹਾਂ, ਇੱਕ ਜਨਮ ਦਾ ਨਹੀਂ। ਅਤੇ ਮੈਂ ਉਸ ਦਿਨ ਇੱਕ ਬੇਨਤੀ ਸ਼ਾਇਦ ਤ੍ਰੇਸੀ ਕੀਤੀ ਸੀ ਕਿ ਇੱਥੇ, ਕਿ ਜਿਹੜਾ ਵੀ ਬੰਦਾ ਗੁਰਦੁਆਰੇ ਆਉਂਦਾ, ਬਾਣੀ ਪੜ੍ਹਦਾ, ਸਿਮਰਨ ਕਰਦਾ, ਈਵਨ ਕਿ ਭੱਟ ਕਹਿੰਦੇ ਨੇ ਜਿਹੜਾ ਗੁਰੂ ਰਾਮਦਾਸ ਦੇ ਦਰ 'ਤੇ ਬਹਿ ਕੇ ਸੇਵਾ ਕਰਦਾ, ਪੂਰਬਲੇ ਜਨਮ ਵਿੱਚ ਵੀ ਉਹਨੇ ਸੇਵਾ ਕੀਤੀ ਹੈ। ਛੁੱਟਤ ਪ੍ਰਵਾਹ ਅਮੈਂ ਅਮਰਾਪਦ, ਅੰਮ੍ਰਿਤ ਸਰੋਵਰ ਸਦ ਭਰਿਆ ਅਤੇ ਪੀਵੈ ਸੰਤ ਕਰੈ ਮਨ ਮੱਜਨ। ਪੁੱਬ ਜਿਨੋਂ, ਪ੍ਰੋਫੈਸਰ ਸਾਹਿਬ ਸਿੰਘ ਨੇ ਇੱਥੇ ਲਿਖਿਆ ਪੂਰਬਲਾ ਜਨਮ, ਪੁੱਬ ਜਿਨੋਂ ਸੇਵਾ ਕਰੀਆ। ਇੱਥੇ ਇੱਕ ਤਰਲਾ ਦਾਤਾ, ਕਈ ਜਨਮ ਹੋ ਗਏ, ਹੁਣ ਕਦੋਂ ਬਖਸ਼ਿਸ਼ ਕਰੋਗੇ। ਇਹਨੂੰ ਭਗਤ ਜੀ ਨੇ ਕਿਹਾ, ਬਹੁਤ ਜਨਮ ਵਿਛੜੇ ਥੇ ਮਾਧੋ, ਪ੍ਰਭੂ ਬਹੁਤ ਜਨਮ, ਬਹੁਤ ਕਵੇਲਾ ਹੋ ਗਿਆ, ਸਾਂਝਾਂ ਪੈ ਗਈਆਂ, ਬਹੁਤ ਜਨਮ ਵਿਛੜੇ ਥੇ ਮਾਧੋ, ਪਰ ਅੱਜ ਇਹ ਜਨਮ ਤੁਹਾਰੇ ਲੇਖੇ ਕਹਿ ਰਵਿਦਾਸ, ਆਸ ਲਗ ਜੀਵੋ ਚਿਰ ਭਇਓ ਦਰਸ਼ਨ ਦੇਖੇ। ਜਨਮ ਜਨਮ ਕਾ ਵਿਛੜਿਆ, ਕਈ ਜਨਮਾਂ ਦਾ ਵਿਛੜਿਆ ਹਾਂ, ਹਰ ਮੇਲੋ ਸੱਜਣ ਸੈਣ, ਮੈਨੂੰ ਮੇਰੇ ਉਹ ਸੱਜਣ ਪਰਮਾਤਮਾ ਪਤੀ ਨਾਲ ਮਿਲਾ ਦਿਓ ਖਾਂ ਸਤਿਗੁਰੂ ਜੀ। ਜੋ ਜੀ ਹਰ ਤੇ ਵਿਛੁੜੇ, ਚਛੇ ਤਲੇ ਔਂਕੜ ਹੈ ਜੀ। ਜੀ ਜਿਹੜਾ ਇਹ ਜੀਓ ਦਾ ਬਹੁ ਵਚਨ ਹੈ, ਜੀਓ ਦਾ ਬਹੁ ਵਚਨ ਜੀ ਹੈ। ਇੱਥੇ ਬਹੁ ਵਚਨ 'ਚ ਜੋ ਜੀ, ਜਿਹੜੇ ਮਨੁੱਖ, ਜਿਹੜੀਆਂ ਜਿੰਦਾਂ, ਜਿਹੜੀਆਂ ਆਤਮਾਵਾਂ,
ਹਰੀ ਤੋਂ ਵਿਛੜ ਗਈਆਂ। ਸੇ ਸੇ ਦਾ ਅਰਥ ਹੋ ਗਿਆ ਉਹ ਜਿਹੜੇ ਵਿਛੜੇ ਆ। ਸੇ ਸੁੱਖ ਨਾ ਵਸਣ ਭੈਣ, ਭੈਣ ਸ਼ਬਦ ਵੇਖੋ ਮਹਾਰਾਜ ਬੜਾ ਮਿੱਠਾ ਵਰਤਿਆ, ਕਹਿੰਦੇ ਮੇਰੀ ਇਹ ਭੈਣੇ ਜਿਹੜੇ ਖਰੀ ਤੋਂ ਵਿਛੜੇ ਨੇ, ਸੱਚ ਇਹ ਵੇ ਕਿ ਉਹਨਾਂ ਨੂੰ ਸੁੱਖ ਨਸੀਬ ਨਹੀਂ ਹੁੰਦਾ, ਉਹ ਸੁੱਖ ਨਾਲ ਨਹੀਂ ਵਸਦੇ ਜਿਹੜੇ ਪਰਮਾਤਮਾ ਤੋਂ ਵਿਛੜੇ ਹੋਏ ਨੇ। ਉਹਨਾਂ ਦੇ ਵਿਛੜਨ ਦਾ ਵਿਛੜਨ ਕਰਕੇ ਉਹਨਾਂ ਦੇ ਅੰਦਰ ਦੀ ਭਟਕਣਾ ਹੈ। ਅਤੇ ਅੱਗੇ ਮਹਾਰਾਜ ਕਹਿੰਦੇ ਪਿਰ ਬਿਨ ਚੈਨ ਨਾ ਪਾਈਏ, ਪਰਮਾਤਮਾ ਦੇ ਮਿਲਾਪ ਤੋਂ ਬਿਨਾਂ ਅੰਦਰ ਨੂੰ ਟਿਕਾ ਕੋਈ ਨਹੀਂ, ਅੰਦਰ ਲੁੜਛਦਾ ਹੈ, ਤੜਫਦਾ ਹੈ। ਜਿਹਨੂੰ ਬਾਬਾ ਜੀ ਨੇ ਕਿਹਾ ਤਪ ਤਪ ਲੋਏ ਲੋਏ ਖਾਤ ਮਰੋਰੂੰ, ਬਾਵਲ ਹੋਈ ਸੋ ਸ਼ੋਹ ਲੋਰੂੰ, ਤੈ ਸ਼ਹਿ ਮਨ ਮੈਂ ਕੀਆ ਰੋਸ਼, ਮੁਝ ਅਵਗੁਣ ਸ਼ਹਿ ਨਾਹੀ ਦੋਸ਼। ਕਾਲੀ ਕੋਇਲ ਤੂੰ ਕਿਤ ਗੁਣ ਕਾਲੀ, ਆਪਣੇ ਪ੍ਰੀਤਮ ਕਹਿ ਖਾਉ ਬਿਰਖ ਹੈ ਜਾਲੀ। ਜਿਹੜੇ ਪਰਮਾਤਮਾ ਤੋਂ ਵਿਛੜ ਗਏ ਆ, ਮਹਾਰਾਜ ਕਹਿੰਦੇ ਨੇ ਪਰਮਾਤਮਾ ਦੇ ਮਿਲਾਪ ਤੋਂ ਬਿਨਾਂ ਚੈਨ ਹੋ ਹੀ ਨਹੀਂ ਸਕਦਾ। ਚੈਨ ਦਾ ਅਰਥ ਅੰਦਰ ਠੰਡ ਪੈਣੀ। ਪੂਜਾ ਵਰਤ ਤਿਲਕੀ ਇਸ਼ਨਾਨਾ ਪੁੰਨ ਦਾਨ ਬੋ ਦੈਨ, ਕਹੂੰ ਨਾ ਭੀਜੈ ਸੰਜਮ ਸਵਾਮੀ, ਬੋਲੈ ਮਿੱਠੈ ਬੈਨ। ਇੱਥੇ ਮਹਾਰਾਜ ਕਹਿੰਦੇ ਨੇ ਪ੍ਰਭ ਜੀ ਕੋ ਨਾਮ ਜਪਤ ਮਨ ਚੈਨ। ਸਤਿਗੁਰੂ ਦੇ ਸ਼ਬਦ ਨੇ ਪਿਰ ਬਿਨ ਚੈਨ ਨਾ ਪਾਈਏ, ਖੋਜ ਡਿੱਠੇ ਸਭ ਗੈਣ, ਗੈਣ ਦਰਤ ਗਗਨ ਆਕਾਸ਼, ਸਾਰੀਆਂ ਥਾਵਾਂ ਬ੍ਰਹਿਮੰਡ ਖੋਜ ਲਏ ਨੇ, ਪਰਮਾਤਮਾ ਤੋਂ ਬਿਨਾਂ ਅੰਦਰ ਦਾ ਸੁੱਖ ਨਹੀਂ, ਪਰਮਾਤਮਾ ਤੋਂ ਬਿਨਾਂ ਅੰਦਰ ਦੀ ਸ਼ਾਂਤੀ ਕੋਈ ਨਹੀਂ। ਇੱਥੇ ਮਹਾਰਾਜ ਜੀ ਨੇ ਇਹ ਬਖਸ਼ਿਸ਼ ਕੀਤੀ, ਕਹਿਣ ਲੱਗੇ ਜਨਮਾਂ ਜਨਮਾਂ ਦੇ ਵਿਛੜੇ ਹਾਂ, ਹੇ ਪਾਰ ਬ੍ਰਹਮ ਪਰਮੇਸ਼ਵਰ ਤੂੰ ਕਿਰਪਾ ਕਰ ਸਾਨੂੰ ਮਿਲਾ ਦੇ। ਅਗਲਾ ਬਚਨ ਕਿ ਮੈਂ ਆਪਣੇ ਕਰਮਾਂ ਕਰਕੇ ਵਿਛੜ ਗਈ ਹਾਂ, ਤੇਰੇ 'ਤੇ ਦੋਸ਼ ਕੀ ਦਿਆਂ, ਕੀ ਤੈਨੂੰ ਮੈਂ ਉਲਾਮਾ ਦਿਆਂ, ਮੈਂ ਆਪਣੇ ਕਰਮ ਕਰਤੂਤ ਕਰਕੇ ਵਿਛੜ ਗਈ ਹਾਂ। ਇਹ ਕੱਲ੍ਹ ਨੂੰ ਮੈਂ ਬੇਨਤੀ ਕਰਾਂਗਾ ਕਿਹੜੀਆਂ ਚੀਜ਼ਾਂ ਨੇ ਮੈਨੂੰ ਤੇਰੇ ਤੋਂ ਵਿਛੋੜ ਦਿੱਤਾ। ਬਸ ਅੱਜ ਦਾ ਮਤਲਬ ਕਿ ਮਨਾ ਕਿਤੇ ਤੈਨੂੰ ਲੱਗ ਜਾਏ, ਮੈਂ ਆਪਣੀ ਗੱਲ ਕਰ ਰਿਹਾ, ਕਿਤੇ ਇਸ ਖੌਮੇ ਦੀ ਕੰਧ ਨੂੰ, ਖੌਮੇ ਦੇ ਕੰਢੇ ਨੂੰ ਬਾਹਰ ਸੱਟ ਦੇ ਕੱਢ ਕੇ। ਹਜ਼ੂਰ ਸੱਚੇ ਪਾਤਸ਼ਾਹ ਕਹਿੰਦੇ ਆ ਕਿ ਜਿਹੜੇ ਰੱਬ ਤੋਂ ਵਿਛੜੇ ਨੇ ਉਹਨਾਂ ਨੂੰ ਚੈਨ ਕੋਈ ਨਹੀਂ, ਸ਼ਾਂਤੀ ਕੋਈ ਨਹੀਂ, ਟਿਕਾ ਕੋਈ ਨਹੀਂ। ਇਸੇ ਨੂੰ ਬਾਬਾ ਜੀ ਨੇ ਬਾਣੀ 'ਚ ਕਿਹਾ, ਕਹਿਣ ਲੱਗੇ ਬਾਹਰ ਮੁਖੀ ਜਿਨ੍ਹਾਂ ਦੇ ਵਿਛੋੜੇ ਪੈਂਦੇ ਆ, ਮੰਨ ਲਓ ਚੱਕਵੀ ਅਤੇ ਚੱਕਵਾ ਰਾਤ ਨੂੰ ਵਿਸਰਦੇ ਆ, ਸਵੇਰੇ ਦਿਨ ਚੜ੍ਹੇ ਉਹ ਮਿਲ ਪੈਂਦੇ ਆ, ਜਿਹੜੇ ਰੱਬ ਦੀ ਤੋਂ ਵਿਛੜ ਗਏ ਉਹ ਦਿਨ ਅਤੇ ਰਾਤ ਕਦੀ ਨਹੀਂ ਮਿਲਦੇ। ਕਬੀਰ ਚੱਕੀ ਜੋ ਨਿਸ ਵਿਛੜੈ, ਆਏ ਮਿਲੇ ਪ੍ਰਭਾਤ, ਜੋ ਨਰ ਵਿਛੜੇ ਰਾਮ ਸਿਓ, ਨਾ ਦਿਨ ਮਿਲੇ ਨਾ ਰਾਤ। ਇਸੇ ਪ੍ਰਕਰਨ ਨੂੰ ਕੱਲ੍ਹ ਆਪਾਂ ਥੋੜ੍ਹਾ ਜਿਹਾ ਅੱਗੇ ਕਿ ਜਨਮ ਜਨਮ ਦਾ ਵਿਛੜਿਆ ਕੀ ਹੈ, ਕਿਵੇਂ ਸਫ਼ਰ ਕਰਦਾ ਪਿਆ ਸਾਡਾ ਆਤਮਾ। ਅੱਜ ਜੇ ਆਪਾਂ ਇਕੱਠੇ ਬੈਠੇ ਹਾਂ, ਪਹਿਲੇ ਵੀ ਕਿਤੇ ਬੈਠੇ ਸਾਂ, ਕਿਉਂਕਿ ਸੰਯੋਗ ਕਰਕੇ ਇਕੱਠੇ ਹੁੰਦੇ ਹਾਂ, ਵਿਯੋਗ ਕਰਕੇ ਵਿਛੋੜੇ ਪੈ ਜਾਂਦੇ ਆ। ਅੱਜ ਇੰਨੀਆਂ ਬੇਨਤੀਆਂ ਸਵੀਕਾਰ ਕਰਿਓ। ਤਾਂ ਮੈਂ ਦੋ ਚਾਰ ਆਪਣਾ ਪੰਜ ਸੱਤ ਮਿੰਟ ਪਹਿਲਾਂ, ਕੱਲ੍ਹ ਕਥਾ ਟਾਈਮ ਪੂਰਾ ਪੂਰਾ ਸੀ, ਆ ਸਾਹਮਣੇ ਬੱਚਾ ਬੈਠਾ ਨਿੱਕਾ ਜਿਹਾ 5 ਕੁ ਸਾਲ ਦਾ, ਕਥਾ ਤੋਂ ਬਾਅਦ ਆਇਆ, ਕਹਿੰਦਾ ਬਾਬਾ ਜੀ ਅੱਜ ਸਿਮਰਨ ਨਹੀਂ ਕਰਨਾ ਤੁਸੀਂ, ਅਤੇ ਇਸ ਕਰਕੇ ਸਾਹਮਣੇ ਬੈਠਾ, ਅਤੇ ਅੱਜ ਮੈਂ 7 ਮਿੰਟ ਪਹਿਲਾਂ ਹੀ ਪੱਕੇ ਰੱਖ ਲੈਣ ਇਹਦੇ ਵਾਸਤੇ। ਇਹ ਕੱਲ੍ਹ ਮੈਨੂੰ ਕਹਿਣ ਆਇਆ ਸੀ ਵੀ ਤੁਸੀਂ ਅੱਜ ਪੂਰਾ ਕੰਮ ਨਹੀਂ ਕੀਤਾ, ਸਿਮਰਨ ਕਰੋ, ਆਓ ਕਰੋ ਕਿਰਪਾ ਬੱਚੇ, ਸਾਰੇ ਰਲ ਕੇ ਅਸੀਸ ਬਖਸ਼ੋ ਗੁਰਮੁਖੋ, ਅਤੇ ਕੋਈ ਵੀ ਰਸਨਾ ਚਾਹੇ ਘਰ ਬੈਠੇ ਵੀ ਸੁਣਦੇ ਹੋ, ਉੱਥੇ ਵੀ ਸਿਮਰਨ ਕਰ ਲਓ, ਜਪ ਲਓ, ਕਰੋ ਕਿਰਪਾ ਔਰ ਉਚਾਰਨ ਕਰੋ, ਅਸੀਸ ਬਖਸ਼ੋ। ਵਾਹੇ ਗੁਰੂ